जस टीवी देख रहे हो तुसीं, मैं केपी सिंह तुहाडा स्वागत करदा। देश की राजधानी दिल्ली, दिल्ली दे विच सियासी दंगल सजिया होया, ठंड उत्थे वधदी पई है। इस ठंड दे विचाले सियासी तापमान है वह भी वधदा पिया। विकास दे विचाले विवाद है जिहड़े वह ज़्यादा छिड़े जा रहे हैं। विकास के दावे उत्थों की सरकार, मौजूदा सरकार दिल्ली विच केजरीवाल की सरकार वह करती पई है, पर विरोधी पार्टियां उन्होंने होर मुद्दों पर घेर रही है। किहड़े मुद्दे है? उन्होंने मुद्दों के विचाले यह भी है कि तुम जो मैनीफेस्टो वादे किए थे वो पूरे नहीं किए, पर इस सब के विचाले शाहीन बाग आ खड़ा होया। तो शाहीन बाग के जरिए हिंदू मुसलमान वाला वोट बैंक जिहड़ा वो खड़ा किया जा रहा है। उत्थों दीआं सिखां दीआं नुमाइंदा धिरां वो वंडियां जा चुकी हैं। श्रोमणी अकाली दल दा भाजपा नाल उत्थे त्रेड़ पै चुकी है। इहो जिहे तमाम मुद्दे आ जिहड़े वो चर्चा विच लिआउणे लाज़मी है। पर इन सब के विचाले एक वड्डा सवाल यह पूछा जाएगा, किवें जित्ते जाएगी दिल्ली? दिल्ली में भाजपा का मुख्यमंत्री होना चाहिए। दिल्ली दंगल आज बहस क्यों कर रहे हैं? तो टू द पॉइंट में पॉइंट टू पॉइंट फटाफट दस दिए। देश की राजधानी दिल्ली में विधानसभा चुनाव का दंगल है होर तप चुकी है। आप भाजपा समेत सारिया सियासी धिरों ने खूब जोर लगा दिता। शाहीन बाग जरिए विवादित बयान से भी वार पलटवार जा रही है। विकास के मुद्दों पासे रख शाहीन बाग से सियासी कलेष बढ़ चुक है। घट गिनती सिख मुसलमान वोटरों वंडन में सियासी धिरं लगिया हुई ने। चोन प्रचार किया जा रहा है तो उनके घट गिनती ध्यान रखा जा रहा कि यही फैसला कुल वोट होगी। दिल्ली दी 70 सीटों पर 8 फरवरी को वोटिंग होगी, 11 नतीजे आ जाएंगे। तो सवाल वड्डा इक्को पूछा जाएगा, वड्डा सवाल यह पूछा जाएगा दिल्ली का सियासी दंगल देश की सियासत को की दिशा देगा। इस सवाल पर बहस होगी। की पैनल साडा मौजूद है, तुहाडा तारुफ करा रहा प्रसम अजीत सिंह पोलिटिकल एनालिस्ट ने। प्रसम अजीत सिंह तुहाडा बहुत स्वागत है, बड़े दिनों बाद आए हो तुसीं। जगतार सिंह संघेड़ा आम आदमी पार्टी बुला रहे, संघेड़ा साहब तुहाडा बहुत स्वागत है। डॉक्टर मेजर एपी सुनवारिया भारतीय जनता पार्टी बुला रहे हैं, सुनवारिया साहब तुहाडा बहुत स्वागत है। राजीव गुदारा साहब स्वराज इंडिया के बुला रहे हैं, राजीव गुदारा साहब तुहाडा बहुत स्वागत है। योगिंदर यादव हरा से धिर नाल संबंध रखते हैं गुदारा साहब। सब तो पहला सवाल तुहानू करना चाहूँगा संघेड़ा साहब। संघेड़ा साहब तुसीं किहड़े दावे से चोन लड़ रहे हो? उन्हां दावे दे विचाले सियासत है जिहड़ी वह हिंदू मुसलमान वाली जां इक धर्म के चश्मे नाल देखी जा रही है, तो उत्थे आम आदमी पार्टी की कहूगी? असी दिल्ली दे विच जिहड़ी चोन लड़ रहे हैं, जो असी साडा मैनीफेस्टो सीगा, जो असी वादे लोगों नाल कीते सीगे, दिल्ली वासियों नाल कीते सीगे, उहदे ते जो अमल होया आ असीं उह अपना काम लोगों च लैके जा रहे हैं। इंडिया दे विच पहली वारी है कि मुख्यमंत्री एक मुख्यमंत्री कह रहा है भी जे मैं आह काम किए ने, अपना रिपोर्ट कार्ड लैके लोगों च गया आ कि मैं आह काम किए ने, जे मेरे इन्हां कामों तो खुश हाँ तो मैं वोट पा दिओ, नहीं तो किसी होर नूं पा दिओ। सो असी सो फार सो हुण तक अज की तरीक तक असी इस गल च कामयाब होए हैं कि अज की घड़ी तक जिहड़ी उत्थे वोट काम के आधार पर ही, बाकियों भी गल करनी पै रही है, पर नालों नाल जिहड़े फिरकू बीज बीज के बीजेपी बीजेपी धर्म के नाँ ते जात पात के नाँ ते वोटां बटोरन की साजिश के विच लगी हुई है। तुसीं बीजेपी दे उस ट्रैप विच फस गए? नहीं, असीं अजे तक बचे हुए हाँ। असीं मतलब ये लोगों पर डिपेंड करता हुण साडा क्लीयर कट हैगा, असीं मुद्दियां ते लोगों के कामों पर, विकास से, एजुकेशन से, सेहत सहूलतों से, जां बिजली पानी आम कंज्यूमर नूं किस रेट से मिलना चाहिए, असी उन्हां मुद्दों पर खड़े हैं। दिल्ली की सफाई के मुद्दों पर खड़े हैं, जिहड़ियां उत्थे कलोनियां गरीबां दी भलाई जिहड़ी आ उहदे ते खड़े हैं। असी बिल्कुल उत्थे ही खड़े हैं जिहड़ी एक इमानदार राजनीति की गल असी करदे हां, उसे ते वोट मंग रहे हैं। जिहड़े भी इन्हां ने मुद्दे खड़े किए हैं उहनूं असी बिल्कुल सफाई नाल निरपक्ष हो के डील कर रहे हैं। सुनवारे साहब, तुहाडे दिल्ली दे विच 7 मैंबर पार्लीमेंट है, बहुत वड्डा मैंडेट तुहानू दिल्ली ने दिता है, तुहाडे कोले उत्थे सारा जिहड़ा कारपोरेशन सारियां तुसीं चला रहे हो, बिल्कुल तुसीं उहनां नूं एजेंडा क्यों नहीं बना रहे? 7 MP दे कामकाजां नूं एजेंडा बनाओ, उत्थों जिहड़े तुहाडे कारपोरेशन आ उहनां नूं एजेंडा बनाओ, जिहड़ी तुहाडी DDA है, कौंसलर है, उहनां नूं एजेंडा बनाओ, तुसीं एजेंडे होर ही बनाई जांदे उत्थे। ना ना, बिल्कुल बिल्कुल KP जी इह गल सही नहीं है। हुण सिंघड़ा साहब जी जो कहिंदे ने कि असीं जिहड़े वायदे कीते सी जनता दिल्ली दी जनता दे नाल पिछले इलैक्शन विच, इन्हां ने 70 गरंटियां दित्ती सी। संघेड़ा साहब हुण 70 तो लेके तुसीं 10 गरंटियां ते आ गए,
ਹੁਣ ਇਹ ਗੱਲ ਕਰ ਰਹੇ ਨੇ ਕਿ ਅਸੀਂ ਕੰਮ ਕਰੇ ਨਹੀਂ। ਸੁਣਾ ਰਹੇ ਸਾਹਿਬ, ਸੁਣਾ ਰਹੇ ਸਾਹਿਬ, ਮੈਂ ਤੁਹਾਨੂੰ ਪੂਰਾ ਮੌਕਾ ਦਊਂਗਾ ਨਾ ਆਮ ਆਦਮੀ ਪਾਰਟੀ ਤੇ ਕਰ ਲਈ ਜਿਹੜਾ ਸ਼ਬਦੀ ਹਮਲਾ ਕਰਨਾ। ਅੱਛਾ, ਮੈਂ ਤਾਂ ਤੁਹਾਨੂੰ ਤੁਹਾਡਾ ਸਵਾਲ ਕਰ ਰਿਹਾ, ਜੇ ਤੁਸੀਂ ਕੇਂਦਰੀ ਮੁੱਦਿਆਂ ਨੂੰ ਲੈ ਕੇ ਉੱਥੇ ਇਲੈਕਸ਼ਨ ਵਿੱਚ ਉਤਰੇ ਹੋ, ਤੁਸੀਂ ਸੀਏ ਦੇ ਉੱਤੇ ਤੇ ਸ਼ਾਹੀਨ ਬਾਗ ਨੂੰ ਮੁੱਦਾ ਬਣਾਇਆ ਹੈ, ਉੱਥੇ ਮੈਂ ਕਹਿ ਰਿਹਾ ਇਸੇ ਕਰਕੇ 7 MP ਦਾ ਰਿਪੋਰਟ ਕਾਰਡ ਉੱਥੇ ਰੱਖ ਦਿਓ ਤੇ ਜਿਹੜੇ ਤੁਹਾਡੇ ਕੌਂਸਲਰ ਹੈ, ਤੁਹਾਡਾ DDA ਹੈ ਉੱਥੇ, ਉਹਦਾ ਰਿਪੋਰਟ ਕਾਰਡ ਰੱਖੋ। ਉਹਨਾਂ ਤੇ ਇਲੈਕਸ਼ਨ ਕਿਉਂ ਲੜਦੇ ਪਏ? ਦੇਖੋ, ਤੁਸੀਂ ਮੁੱਦਿਆਂ ਨੂੰ ਆਊਟ ਕਰਦੇ ਪਏ ਹੋ। ਇਹ ਜਿਹੜਾ ਇਲੈਕਸ਼ਨ ਹੈ ਉਹ ਦਿੱਲੀ ਦੀ ਜਨਤਾ ਲੜ ਰਹੀ ਹੈ। 1.47 crore ਵੋਟਰ ਜਿਹੜੇ ਨੇ ਉਹ 5 ਸਾਲ ਦੀ ਜਿਹੜੀ ਕਾਰਗੁਜ਼ਾਰੀ ਆਮ ਆਦਮੀ ਪਾਰਟੀ ਦੀ ਅਰਵਿੰਦ ਜੀ ਕੀਤੀ ਨੇ, ਉਹ ਜਿਹੜੇ ਕੰਮ ਦੇ ਮੁੱਦੇ ਇੱਕ ਗੱਲ ਕਰ, ਇਹ ਸਾਈਨ ਬਾਗ ਕਿਆ ਛੋਟਾ ਮੁੱਦਾ ਹੈ? ਮੈਂ ਪੁੱਛਣਾ ਚਾਹੁੰਦਾ ਹਾਂ ਅਰਵਿੰਦ ਕੇਜਰੀਵਾਲ ਜੀ ਸੇ ਕਿ ਉਹ ਉੱਥੇ ਦੇ ਮੁੱਖ ਮੰਤਰੀ ਹੈ, ਉਹਨਾਂ ਨੇ ਅੱਜ ਤੱਕ ਕਦੇ ਉੱਥੇ ਕੋਈ ਗੱਲ ਕੀਤੀ ਸਾਈਨ ਬਾਗ ਸਪੋਰਟ ਨਾ ਉਹਨਾਂ ਦੇ ਬੁਲਾਰੇ? ਤੁਹਾਡੇ ਲੀਡਰ ਇਹ ਕਹਿ ਰਿਹਾ, ਸੁਣਾ ਰਹੇ ਸਾਹਿਬ, ਤੁਸੀਂ ਸਾਈਨ ਬਾਗ ਦੀ ਡਿਬੇਟ ਲੈ ਕੇ ਆਉਣੀ ਤਾਂ ਮੈਂ ਉੱਥੇ ਲੈ ਜਾਂਦਾ, ਕਿਉਂਕਿ ਤੁਸੀਂ ਚਾਹੁੰਦੇ ਹੋ ਕਿ ਮੁੱਦਿਆਂ ਦਾ ਜ਼ਿਕਰ ਨਾ ਹੋਵੇ, ਤੁਸੀਂ ਚਾਹੁੰਦੇ ਹੋ ਕਿ ਹਿੰਦੂ ਮੁਸਲਮਾਨ ਦੀ ਸਿਆਸਤ ਹੋਵੇ? ਬਿਲਕੁਲ ਸਵਾਲ ਹੀ ਨਹੀਂ ਸੁਣਾ ਰਹੇ ਸਾਹਿਬ। ਤੁਹਾਡੇ ਲੀਡਰ ਇਹ ਕਹਿ ਰਿਹਾ ਕਿ ਸਰਕਾਰ ਬਣਦਿਆਂ ਹੀ 1 ਘੰਟੇ ਦੇ ਵਿੱਚ ਸਭ ਕੁਝ ਚੁਕਵਾ ਦਾਂਗੇ ਉੱਥੋਂ। ਦੇਖੀਏ ਇਹਦਾ ਮਤਲਬ ਕੀ ਹੈ? ਤੁਹਾਡੇ ਲੀਡਰ ਇਹ ਭੁੱਲ ਗਿਆ ਕਿ ਗ੍ਰਹਿ ਮੰਤਰਾਲਾ ਤੁਹਾਡੇ ਕੋਲੇ ਹੈ? ਨਹੀਂ ਨਹੀਂ, ਕੋਈ ਭੁੱਲੇ ਨਹੀਂ। ਹੁਣ ਜਿਹੜੀ ਆਮ ਪਾਰਟੀ ਦੀ ਇਹੀ ਨੀਅਤ ਹੈ ਕਿ ਕਿਸੇ ਤਰ੍ਹਾਂ ਤੋਂ ਉਹਨਾਂ ਨੂੰ ਉਕਸਾ ਕੇ ਸਾਡੀ, ਕਿਉਂਕਿ ਅਰਵਿੰਦ ਕੇਜਰੀਵਾਲ ਕਹਿੰਦੇ ਪੁਲਿਸ ਤੋਂ ਗ੍ਰਹਿ ਮੰਤਰੀ ਕੋਲ ਹੈ, ਉਹਦੇ ਕੋਲ ਪੁਲਿਸ ਹੈ ਨਹੀਂ, ਇਹ ਇਨਸਾਈਟ ਕਰ ਰਹੇ ਨੇ ਉਹਨਾਂ ਲੱਗਾ ਉਹਨਾਂ ਲੋਕਾਂ ਨੂੰ, ਔਰ ਇੱਦਾਂ ਦੇ ਬਿਆਨ ਦਿਲਾਉਂਦੇ ਨੇ। ਇੱਕ ਤੇ FIR ਹੋ ਗਈ, ਹੁਣ ਉਹ ਇਹ ਚਾਹੁੰਦੇ ਆ ਕਿ ਉੱਥੇ ਡੰਡਾ ਜਾਂ ਗੋਲੀ ਚਲਾਈ ਜਾਏ। ਸਾਡੀ ਸਰਕਾਰ ਪੂਰੀ ਬਿਲਕੁਲ, ਦੇਖੀਏ ਜਿਹੜੇ ਜਿਹਨਾਂ ਦੀ ਸਰਕਾਰ, ਜਦੋਂ ਸਰਕਾਰ ਇਹਨਾਂ ਦੀ ਗਿਰਦੀ ਹੈ ਜਨਤਾ ਇਹਨਾਂ, ਉਦੋਂ ਗਿਰੀ ਗਈ ਹੈ ਸਰਕਾਰ, ਤਾਂ ਉਹ ਵੀ ਲੋਕ ਸਮਝ ਜਾਓਗੇ, ਜਿਹਨਾਂ ਉਕਸਾਉਣ ਵਾਲੇ ਲੋਕ ਹੀ ਹਟ ਜਾਓਗੇ। ਮੈਂ ਫੈਕਟ 'ਤੇ ਥੋੜ੍ਹੀ ਚਰਚਾ ਕਰਨਾ ਚਾਹੁੰਦਾ। ਦਿੱਲੀ ਦੇ ਵਿੱਚ ਸਥਿਤੀ ਉਹ ਹੈ ਜੋ ਆਮ ਆਦਮੀ ਪਾਰਟੀ ਦਿਖਾ ਰਹੀ ਹੈ। ਇੱਕ ਇਹ ਵੀ ਕਿਹਾ ਜਾ ਰਿਹਾ ਕਿ ਮੀਡੀਆ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਨੂੰ ਪ੍ਰਭਾਸ਼ਿਤ ਕਰ ਰਿਹਾ, ਅਸਲ ਵਿੱਚ ਦਿੱਲੀ ਦੀ ਉਹ ਤਸਵੀਰ ਨਹੀਂ ਹੈ। ਤੁਸੀਂ ਕਿੱਥੇ ਖੜੇ ਹੋ? ਮੈਂ ਅੱਜ ਕੱਲ੍ਹ ਦਿੱਲੀ ਜਾ ਕੇ ਕੋਈ ਸਰਵੇ ਨਹੀਂ ਕੀਤਾ ਕਿ ਮੈਂ ਲੋਕ ਕੀ ਕਹਿ ਰਹੇ ਨੇ, ਪਰ ਮੇਰੇ ਕੋਲ ਜਿਹੜੀ ਜਾਣਕਾਰੀਆਂ ਨੇ ਪਿਛਲੇ 5 ਸਾਲ ਦੇ ਆਧਾਰ 'ਤੇ, ਅਤੇ ਜਿਹੜੇ ਕੁਛ ਮੁੱਦੇ ਨੇ ਜਿਨ੍ਹਾਂ 'ਤੇ ਨਾਪਿਆ ਜਾ ਸਕਦਾ, ਮੈਂ ਉਹਦੀ ਗੱਲ ਕਰਨਾ ਚਾਹਾਂਗਾ। ਦਿੱਲੀ ਦੇ ਵਿੱਚ ਜਿਵੇਂ ਇਹਨਾਂ ਨੇ ਕਿਹਾ ਕੰਮ ਦੇ ਆਧਾਰ 'ਤੇ ਪਹਿਲੀ ਵਾਰ ਵੋਟ ਮੰਗਿਆ ਜਾ ਰਿਹਾ। ਸ਼ੀਲਾ ਦੀਕਸ਼ਿਤ ਕੰਮ ਦੇ ਆਧਾਰ 'ਤੇ ਜਿੱਤੀ ਸੀ, 15 ਸਾਲ ਰਹੇ, ਪਿਛਲੀ ਵਾਰ ਕੰਮ ਦੇ ਆਧਾਰ 'ਤੇ ਵੋਟ ਫਿਰ ਮੰਗਿਆ ਸੀ ਜਦੋਂ ਬੁਰੀ ਤਰ੍ਹਾਂ ਹਾਰ ਗਏ ਸੀ। ਫਿਰ ਸ਼ਰਾਬ ਘਟਾਉਣ ਦੀ ਗੱਲ ਹੋਈ ਸੀ, ਸ਼ਰਾਬ ਵਧੀ ਹੈ ਉਸੇ ਦਿੱਲੀ ਦੇ ਵਿੱਚ, ਐਜੂਟੇਸ਼ਨ ਹੋਏ ਨੇ। ਸਿੱਖਿਆ ਦੀ ਇੱਕ ਪਾਸੇ ਗੱਲ ਕੀਤੀ ਜਾ ਰਹੀ ਹੈ, ਜਿੰਨੇ ਸਕੂਲਾਂ ਦੀ ਗੱਲ ਹੋਈ ਸੀ ਕਿ 19 ਸਕੂਲ ਬਣੇ, ਉਹਨੂੰ ਵੀ ਛੱਡ ਦਿਓ। ਸਕੂਲਾਂ ਦੇ ਵਿੱਚ ਕਿੰਨੇ ਬੰਦੇ ਡਰੋਪ ਆਊਟ ਹੋਏ 9th ਅਤੇ 10th ਦੇ ਵਿੱਚ ਜਾ ਕੇ? ਅਸ਼ੋਕ ਅਗਰਵਾਲ ਨੇ ਲਗਾਤਾਰ ਕੰਮ ਕੀਤਾ ਹੈ ਅਤੇ ਲਗਾਤਾਰ ਕੰਮ ਕਰਕੇ ਰਿਪੋਰਟਸ ਦਿੱਤੀਆਂ ਨੇ। ਬਹੁਤ ਵੱਡਾ ਸਵਾਲ ਹੈ ਕਿ ਤੁਸੀਂ ਰਿਜ਼ਲਟ ਨੂੰ ਬਿਹਤਰ ਦਿਖਾਉਣ ਵਾਸਤੇ 10th ਦਾ ਰਿਜ਼ਲਟ ਬਿਹਤਰ ਦਿਖਾਉਣਾ, 9th ਦੇ ਵਿੱਚ ਡਰੋਪ ਆਊਟ ਕਰਵਾ ਦਿਓ, 10th ਦੇ ਵਿੱਚ ਆਉਣ ਹੀ ਨਾ, ਸਿਰਫ ਉਹ ਆਉਣ ਜਿਹੜੇ ਬਹੁਤ ਵਧੀਆ ਪੜ੍ਹ ਰਹੇ ਨੇ। ਇੱਕ ਕੰਮ ਹੋਇਆ। ਦੂਜੇ ਪਾਸੇ ਪਿਛਲੇ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਸਭ ਤੋਂ ਵੱਡਾ ਕਹੀਏ ਆਧਾਰ ਸੀ, ਉਹ ਸੀ ਭ੍ਰਿਸ਼ਟਾਚਾਰ ਦੇ ਖਿਲਾਫ ਆਵਾਜ਼, ਪਰਿਵਾਰਵਾਦ ਨਹੀਂ ਅਤੇ ਕੋਈ ਪੈਸੇ ਦਾ ਖੇਡ ਨਹੀਂ, ਇਹ ਸਾਰਾ ਕੁਛ ਹੋ ਰਿਹਾ ਸੀ। ਬਿਹਤਰ ਬੰਦਿਆਂ ਨੂੰ ਟਿਕਟ ਦਿੱਤੀ, 12 ਬੰਦਿਆਂ ਨੂੰ ਗਲਤ ਟਿਕਟ ਦਿੱਤੀ ਸੀ, ਪਾਰਟੀ ਦੇ ਵਿੱਚ ਵਿਰੋਧ ਹੋਇਆ ਸੀ, ਪਰ ਮਾਸਿਸ ਦੇ ਵਿੱਚ ਜਿਹੜਾ ਇਨਫਲੂਐਂਸ ਸੀਗਾ, ਇੰਪ੍ਰੈਸ਼ਨ ਸੀਗਾ, ਉਹ ਇਹ ਸੀਗਾ ਕਿ ਇਹ ਪਾਰਟੀ ਇਹਨਾਂ ਦੇ ਆਧਾਰ 'ਤੇ ਲੜ ਰਹੀ ਹੈ, ਨਵਾਂ ਕੁਛ ਲੈ ਕੇ ਆਏਗੀ। ਅੱਜ ਤੁਸੀਂ ਸਮੀਖਿਆ ਕਰ ਲਓ ਉਹਨਾਂ ਦੀ। ਹੁਣ ਪਰਿਵਾਰਵਾਦ ਹੈ, ਇੱਕ ਕੈਂਡੀਡੇਟ ਦੀ ਟਿਕਟ ਹਾਈਕੋਰਟ ਨੇ ਰੱਦ ਕਰਤਾ, ਉਹਦਾ ਚੋਣ ਪਿਛਲਾ ਜਿਤੇਂਦਰ ਤੋਮਰ ਸ਼ਾਇਦ, ਉਹਦੀ ਵਾਈਫ ਨੂੰ ਟਿਕਟ ਦੇ ਦਿੱਤੀ ਗਈ ਨਾਲ ਦੀ ਨਾਲ ਹੀ, ਕੋਈ ਉਹਦਾ ਪਾਰਟੀ ਵਿੱਚ ਰੋਲ ਹੋਵੇ ਕਿਤੇ ਦਰਜ ਨਹੀਂ ਗਾ। ਭ੍ਰਿਸ਼ਟਾਚਾਰ ਕੋਈ ਮੁੱਦਾ ਨਹੀਂ ਗਾ। ਪੈਸਾ ਰਾਜ ਸਭਾ ਦੀ ਟਿਕਟ ਹੋਵੇ ਜਾਂ ਹੁਣ ਇਲੈਕਸ਼ਨ ਦੇ ਵਿੱਚ ਵੇਖ ਲਓ ਕਿਸ ਤਰ੍ਹਾਂ ਇਹ ਜੇ ਬੰਦਿਆਂ ਨੂੰ ਲੱਭ ਕੇ ਟਿਕਟਾਂ ਦਿੱਤੀਆਂ ਗਈਆਂ ਜਿਨ੍ਹਾਂ ਕੋਲ ਬਹੁਤ ਪੈਸਾ ਸੀਗਾ। ਕਾਂਗਰਸ ਤੋਂ ਤੁਰੰਤ ਜਿਹੜੇ ਕੱਲ੍ਹ ਬੰਦੇ ਕਾਂਗਰਸ 'ਚ ਆਏ ਉਹਨਾਂ ਨੂੰ ਟਿਕਟਾਂ ਦੇਤੀਆਂ, ਇਹ BJP ਹੁਣ ਆਮ ਆਦਮੀ ਪਾਰਟੀ ਕਰ ਰਹੀ। ਇੱਕ ਹੋਰ ਮੈਂ ਗੱਲ ਕਹਿਣਾ ਚਾਹੁੰਦਾ, ਆਮ ਆਦਮੀ ਪਾਰਟੀ ਕੰਪਲੀਟ ਅਵਸਰਵਾਦ ਦੇ ਵਿੱਚ ਪੈ ਗਈ ਹੈ, ਕੰਪਲੀਟ ਮੌਕਾ ਪ੍ਰਸਤ ਸਿੱਧਮ ਤਿਕੜਮ ਕਿ ਕਿਵੇਂ ਜਿੱਤਿਆ ਜਾਵੇ। ਇਸ ਕਰਕੇ BJP ਆਦਤਨ ਜਿਹੜੀ ਕਰਦੀ, ਆਦਤਨ ਨਹੀਂ ਬਹੁਤ ਪਲੈਨਿੰਗ ਦੇ ਤਹਿਤ ਕਰਦੀ, ਜਿਹੜੀ ਨਫ਼ਰਤ ਦਾ ਖੇਡ ਕਰਦੀ ਹੈ, ਉਹ ਦਿੱਲੀ ਦੇ ਸ਼ਾਹੀਨ ਬਾਗ ਦੇ ਐਜੂਟੇਸ਼ਨ 'ਤੇ ਕਰ ਰਹੀ ਹੈ, ਉਹ ਸੰਪਰਦਾਇਕ ਬਣਾ ਰਹੀ ਹੈ। ਅਨੁਰਾਗ ਠਾਕੁਰ ਕੱਲ੍ਹ ਇੰਨਾ ਖਤਰਨਾਕ ਬਿਆਨ ਦਿੰਦੇ ਨੇ ਕਿ ਉਹਨਾਂ ਦੇ ਖਿਲਾਫ਼ ਕੋਈ FIR ਨਹੀਂ ਹੁੰਦੀ, ਗੋਲੀ ਮਾਰੋ ਉਹਦੇ ਖਿਲਾਫ਼ ਕੁਛ ਨਹੀਂ ਹੁੰਦਾ। ਪਰ BJP ਨੂੰ ਇਹ ਕਰਨ ਦਾ ਮੌਕਾ ਜਿਹੜੇ ਮਿਲ ਰਿਹਾ, ਇਸ ਕਰਕੇ ਮਿਲ ਰਿਹਾ ਕਿ ਆਮ ਆਦਮੀ ਪਾਰਟੀ ਮੁਸਲਮਾਨ ਸਾਡੇ ਜੇਬ 'ਚ ਪੱਕਾ ਰਹੇ, ਹਿੰਦੂ ਨਾਰਾਜ਼ ਨਾ ਹੋਵੇ, ਇਸ ਦਬਾਅ ਦੇ ਵਿੱਚ ਆ, ਇਸ ਲਾਲਚ।
इस हालत दे विच आम आदमी पार्टी न्याय ते सच दी गल नहीं कर रही, वोटां दा गणित कर रही है। यानी कि बीजेपी जो करती है उससे ट्रैप विच आम आदमी पार्टी फंसी हुई है। आम आदमी पार्टी दा मूल विचार सी न्याय ते सच दी गल करना, ओदे उल्ट जा रही है, उल्ट जा रही है। सब तो बड़ी कमजोरी है। एक छोटा ब्रेक लेंगे, एक छोटा ब्रेक लेने ब्रेक तो वापस आवांगे। वोट बैंक का जिहड़ा किस तरीके नाल वंडिया जावे, सवाल इत्थे आकर रुकदा हैगा। पर विकास की गल करन वाले, विकास की गल भारतीय जनता पार्टी ने भी पहला की सी जदों केंद्र में सरकार बनाउणी सी, उदों भी वह मुद्दों तो भटक के उन्होंने एजेंडा होर बना लिया। हुण आम आदमी पार्टी से टिकिया होया मसला कि वह विकास के दावे नूं किवें अगे लैके जाऊगी, पर सवाल जदों शाहीन बाग से आकर रुकता हैगा उदों मुस्लिम वोट बैंक का जिहड़ा वह किधर जाएगा। अरविंद केजरीवाल मुस्लिम वोट बैंक से पहला भी बयान दे चुके हैं कि उदों कहिंदे ही धर्म वाली सियासत नहीं करते, पर धर्म वाला चश्मा उन्होंने भी पाया होया। फैक्ट्स ते दसूंगा ब्रेक वापस आके की कुछ किया इन्होंने। अलीको पूछ रहे हैं, सवाल असं यह पूछ रहे हैं कि दिल्ली का सियासी दंगल देश की सियासत में की दिशा देगा। प्रोफेसर मनजीत सिंह, अरविंद केजरीवाल हरा ने तीर्थ यात्रा स्कीम शुरू की, 1100 घाट बनाने का वादा किया, छठ पूजा के मौके पर रविदास मंदिर से उन्होंने जी सियासत की, जग जाहिर हैगी है जिहड़े दलितों के मुद्दे पर उन्होंने जी सियासत की है उस मसले को लैके। सवाल इस दे नाल भी है, अरविंद केजरीवाल ने यह भी कहा कि मुस्लिम वोट बैंक है जिहड़ा कांग्रेस वाल शिफ्ट हो गया जो लोग सभा चोणों का मसला है, अरविंद केजरीवाल की सियासत है जी वो पहलों वाली सियासत रही है जी अरविंद केजरीवाल सियासत करते सी, बीजेपी ज होर पुरानिया रवायती पार्टियां जी सियासत करती है उस ट्रैप में आम आदमी पार्टी फसती जा रही। अरविंद केजरीवाल की पहले दिन तो भी यो सियासत है, पहला सू भुलेखा से जी गल गुदारा जी कह की कोशिश कर रहे कि वो इतने भ्रिष्टाचार मुक्त इंसाफ ज इस किस्म का कह लो कि तुम ट्रांसपेरेंसी जेडे पारदर्शिता इस किस्म दल्स एक उपरों उपरों नारेबाजी से उन्होंने पहला भी इस तरह की जोड़ तोड़ की राजनीति रही है हूँ भी है। पर सवाल यह है कि मैनू जितों तक आइडियालॉजिकल लैवल से जिन्होंने तुम विचारधारक लैवल से बीजेपी और अरविंद की विचारधारा च कोई बहुता उस किस्म का फर्क नहीं, मैं लगता प्रोफेसर मनजीत सिंह असं अन्याय कर देंगे ये गल कह के बहुता फर्क नहीं, मैं नहीं फर्क तो बहुत है। सुन लो सुन लो सुन लो, जो दापे चो मार दे उही मारे गए, अजे इन को पावर नहीं आई उन्नी, ये तुम देख नहीं। अरविंद केजरीवाल का कम्युनल एजेंडा बिल कर लेंगे, मैं पता साडे कोल केस है, कर लेंगे कर लेंगे, और जे लोड़ पे एक मिनट ले ला, हुण भी कर रहे, हुण भी कर रहे, एक मिनट ले ला, एक मिनट ले ला, बोलो बोलो अरविंद केजरीवाल भी जो लग्या कि नफरत का व्यापार करने तो वोट मिलता है तो बिल्कुल बाज नहीं आएगा। दोष लाने ले दोष ना लाओ, सिर्फ दोष तारीफ भी कर धारा 370 की विरोधता कर दे मतलब वो सपोर्ट कर देना कि उन्होंने हटाना चाहिए आ यद मतलब की है हूँ शहीन बाग च नहीं जाना यद मतलब की वो इंसाफ नहीं मंग रहे लोग यद मतलब तो वोट हैगी है ना उस किस्म की पॉलिटिक्स धर्म की पॉलिटिक्स तो हैगी है ना इस करके उधरों हूँ। पर मैं इन गलों की नीटी ग्रिटी नहीं जाना चाहता, मैं ब्रॉडली की हो रहा मैं सब तो हैरानी की गल है कि कांग्रेस की कोई चर्चा नहीं हो रही उ सिर्फ ते सिर्फ बीजेपी वर्सिज अरविंद केजरीवाल जेडे के इको ही स्पैक्ट्रम दे हिस्से हैगे विचारधारक तौर पर। पर सब तो वधिया गल जी दिलचस्प गल लगती है कि आम आदमी पार्टी यह परसैप्शन क्रिएट कर गई लोगों के विच कि हाँ इन्होंने काम किए किए या नहीं किए वो तो चाहिए आंकड़े लगे। एक चीज होर है जी कांग्रेस जिक्र किया, कांग्रेस अज इतने नहीं बुलाई असी, कांग्रेस उत्थे भी आउट नजर आ रही है। सवाल यह है कांग्रेस जो प्रचार में जोर शोर ना सामने आती है उनका फायदा बीजेपी को होगा, बीजेपी कांग्रेस यह चाहती नहीं कि बीजेपी को फायदा हो, बिल्कुल मतलब तो नहीं बिल्कुल है पिछली बारी भी सी ऐतके भी है पिछली बारी भी सी इसे करके बिल्कुल वो मांझे गए इस करके। पर दूजे पासे देखो मैं मैनू एक कंकलूडिंग लाइन जरूर हूँ कह दौ काली काली रह ना जाए, सारी चोण एक लिटमस टेस्ट आ कि देश के अंदर कम्यूनल बीजेपी का जां आरएसएस का एजेंडा उसनू दिल्ली च अप्रूवल मिलती अगे तोरन की जां उन्हूं उत्थे ही रोकना। अज दी डिबेट का मूल सवाल भी यही है, अज दी डिबेट का मूल सवाल भी है। हां गदारा साहब की कहना चाह रहे हो? मैं कह रहा सी आपां कांग्रेस नूं तुसीं ठीक है मनजीत जी ने गल नहीं कर रहे, पर जिहड़ा शाहीन बाग दे उत्ते कांग्रेस भी कोई धर्म के आधार से पॉलिटिक्स करती है, वोटों की पॉलिटिक्स करती है, सारा कुछ है। पर हुण जिहड़ा न्याय ते सच दा अंदोलन चल रहा है, सैकुलरिज्म दा अंदोलन चल रहा है शाहीन बाग दे विच, कांग्रेस ने फिर भी पोजिशन लई है किसे दे नाल। आम आदमी पार्टी तो कह रही है सरकार हटा क्यों नहीं पा रही, सरकार पुलिस इन्हां दी है। इस करके ये जिहड़ी गल है न्याय ते सच दी,
हो सकता है उसे कई तरह के समीकरण बदल दे बिल्कुल संभव है एक नई तरह की पोलराइजेशन शुरू हो फायदा किन होगा बीजेपी होगा कि कांग्रेस होगा कि आम आदमी पार्टी नुकसान फायदा होगा मैं नहीं पता पर एक गल उन्हें कह के एक नया संदेश दिता है कि गहरा जाता है कि नहीं जाता आई डोंट नो क्योंकि उन्होंने भी नीयत जी उन्नी गहरी नहीं गई जिन्ना बयान गहरा है सवाल यह है कि जे दिल्ली दे विच तुसी हक सच की लड़ाई के लिए खड़े हो उत्थे जे तुहाडे लोग भी अंदोलन करते हैं तुहाडे लोगों के नाल भी उत्थों दे आम लोग जुड़ते हैं उत्थे आम लोग बैठे ना शहीन बाग तुसी क्यों नहीं उत्थे जुड़ पा रहे उनकी वजह की हैगी है कि मुस्लिम वोट बैंक नूं तुसी भी चाहते हैं कि इस तरीके नाल वंडिया जाए कि पता भी ना लगे भी होया की है नहीं देखो इस तरह है भी जो सानू मतलब गलत यह आई वो आम आदमी पार्टी ने कुछ नहीं करना सेंटर का कानून है हाँ जी और असी जिथे भी विरोध कर सकते हैं असी करते हैं एक रही धरने वाली गल की जगह की गल है जी ओदे बारे जो अरविंद केजरीवाल जी उत्थे जाणगे उन्हां कोल पावर ही कोई नहीं ना पुलिस है साडे कोल ना कुछ होर है ना उन्हां नाल गलबात असी कोई वादा कर सकते हैं पहले असी समीक्षा करांगे उत्थे अमित शाह की जान गृह मंत्री है उधर रिजल्ट निकलेगा ਤੁਸੀਂ ਨਾ ਫੜ ਫੜ ਕੇ ਸਾਨੂੰ ਦਿੱਲੀ ਵਾਸੀ ਨਹੀਂ ਹੈ ਉਹ ਇੱਕ ਮਿੰਟ ਤੁਸੀਂ ਨਹੀਂ ਦਿੱਲੀ ਵਾਸੀ ਹੈਗੇ ਆ ਅਸੀਂ ਮਿਲਦੇ ਆ ਹਰ ਆਮ ਆਦਮੀ ਨਾਲ ਖੜੇ ਆ ਅਸੀਂ ਨਹੀਂ ਦੇਖੋ ਇਦਾਂ ਮੇਰਾ ਵੀ ਇੱਕ ਸਵਾਲ ਹੈ ਬਿਲਕੁਲ ਖੜੇ ਆ ਬਿਲਕੁਲ ਖੜੇ ਆ ਵਿੱਚ ਵਿੱਚ ਕਿਹੜੀ ਗੱਲ ਆ ਅਸੀਂ ਇੱਥੇ ਤੁਹਾਡੀਆਂ ਕਿੰਨੀਆਂ ਡਿਬੇਟਸ ਹੋਈਆਂ ਅਸੀਂ ਆਮ ਆਦਮੀ ਪਾਰਟੀ ਵੱਲੋਂ ਉਹਨਾਂ ਦੀ ਉਹ ਤਾਂ ਕਹਿੰਦੇ ਅਸੀਂ ਜਾਣੇ ਨਹੀਂ ਨਾ ਉਹਨਾਂ ਦਾ ਕਲੀਅਰ ਕੱਟ ਆ ਉਹ ਤਾਂ ਉਹ ਦੇਸ਼ ਧਰੋਈ ਕਹਿੰਦੇ ਪਿਆ ਤੁਸੀਂ ਜੇ ਉਹ ਦੇਸ਼ ਧਰੋਈ ਕਹਿੰਦੇ ਮੈਂ ਤੁਸੀਂ ਵੀ ਅਸੀਂ ਨਹੀਂ ਕਹਿ ਰਹੇ ਤੁਸੀਂ ਵੀ ਅਸਿੱਧੇ ਸ਼ਬਦਾਂ ਵਿੱਚ ਕਹਿ ਰਹੇ ਹੋ ਨਹੀਂ ਅਸਿੱਧੇ ਇਹ ਕੋਈ ਗੱਲ ਥੋੜੀ ਆ ਸਾਡੇ ਮੂੰਹ 'ਚ ਨਾ ਗੱਲ ਪਾਓ ਆਹ ਹੀ ਪ੍ਰੋਬਲਮ ਹੈ ਦੇਖੋ ਕਿ ਗਦਾਰਾ ਜੀ ਤੁਸੀਂ ਆਪ ਸਭ ਤੋਂ ਵੱਧ ਬੋਲ ਚੁੱਕੇ ਹੋ ਰੈਜ਼ੋਲੂਸ਼ਨ ਪਾਸ ਨਹੀਂ ਸਭ ਤੋਂ ਵੱਧ ਬੋਲ ਚੁੱਕੇ ਹੋ ਤੁਸੀਂ ਬੋਲੋ ਇਹ ਮਤਲਬ ਇਹ ਦੇਖੋ ਗਦਾਰਾ ਜੀ ਦੀ ਸਵਰਾਜ ਪਾਰਟੀ ਪਤਾ ਨਹੀਂ ਕਿਤੇ ਹੈਗੀ ਆ ਕਿ ਨਹੀਂ ਹੈਗੀ ਬਿਲਕੁਲ ਠੀਕ ਹੈ ਕਿਉਂਕਿ ਇਹਨਾਂ ਦਾ ਜਿਹੜਾ ਆਮ ਆਦਮੀ ਪਾਰਟੀ ਦਾ ਵਿਰੋਧ ਕਰਨਾ ਨਾ ਉਹਦੀ ਸਮਝ ਲੱਗਦੀ ਹੈ ਪ੍ਰੋਫੈਸਰ ਮਨਜੀਤ ਸਿੰਘ ਦਾ ਆਮ ਆਦਮੀ ਪਾਰਟੀ ਦਾ ਵਿਰੋਧ ਕਰਨਾ ਸਮਝ ਲੱਗਦੀ ਹੈ ਹਾਂਜੀ ਕਿਉਂਕਿ ਇਹ ਸਪਲਿੰਟਰ ਨੇ ਵਿੱਚੋਂ ਆਮ ਆਦਮੀ ਪਾਰਟੀ ਚੋਂ ਨਿਕਲੇ ਨੇ ਨਫ਼ਰਤ ਨਾਲ ਫਿਰ ਬੰਦਾ ਵਿਰੁੱਧ ਬੋਲਦਾ ਹੁਣ ਪ੍ਰੋਫੈਸਰ ਸਾਹਿਬ ਨੇ ਬਾਕੀ ਸਾਰੀਆਂ ਇੰਨੀਆਂ ਇੰਟੈਲੀਜੈਂਟ ਗੱਲਾਂ ਕਰਦੇ ਆ ਦਿੱਲੀ 'ਚ ਅਸੀਂ ਇੰਨੇ ਕੰਮ ਕੀਤੇ ਲੋਕਾਂ ਦੇ ਮਨਾਂ 'ਚ ਅਸੀਂ ਵਸੇ ਹੋਏ ਹਾਂ ਇਹਨਾਂ ਨੇ ਉਹਨੂੰ ਵੀ ਕਹਿਤਾ ਵੀ ਹਾਂ ਪਰਸੈਪਸ਼ਨ ਬਣ ਗਈ ਇਹਨਾਂ ਨੇ ਕੰਮ ਕੀਤੇ ਆ ਪ੍ਰੈਕਟੀਕਲੀ ਕੀਤੇ ਪ੍ਰੋਫੈਸਰ ਸਾਹਿਬ ਕੰਮ ਕੀਤੇ ਆ ਉੱਥੇ ਸੱਚ ਬੋਲੋ ਬੀਜੇਪੀ ਕਵੇ ਸਮਝ ਲੱਗਦੀ ਹੈ ਕਿਉਂਕਿ ਇਹਨਾਂ ਨੇ ਮੋਦੀ ਸਾਹਿਬ ਨੂੰ ਪਿੱਛੇ ਖਿੱਚ ਕੇ ਪਿਛਲੀ ਵਾਰੀ ਮੋਦੀ ਸਾਹਿਬ ਲੜੇ ਸੀ ਕਿਰਨ ਬੇਦੀ ਸਾਡੀ ਕਿਰਨ ਬੇਦੀ ਸਾਡੇ ਮੋਹਰੇ ਖੜੀ ਕਰਤੀ ਸੀ ਉਹਦੀ ਜਮਾਨਤ ਜ਼ਬਤ ਹੋ ਗਈ ਉਹਨੂੰ ਬੈਸਲ ਲਾਤਾ ਨਾਮ ਦੇ ਤਾ ਉਹਨੂੰ ਗੁਜ਼ਾਰੀ ਦਾ ਇਸ ਵਾਰੀ ਮੋਦੀ ਸਾਹਿਬ ਹਿੰਮਤ ਨਹੀਂ ਕਰ ਸਕੇ ਮੋਹਰੇ ਆਉਣ ਦੀ ਉਹਨਾਂ ਨੇ ਅਮਿਤ ਸ਼ਾਹ ਜੀ ਨੂੰ ਮੋਹਰੇ ਕਰਤਾ ਤੁਸੀਂ ਮੈਂ ਇਸ ਸਵਾਲ ਦੇ ਰਿਹਾ ਇਹ ਕਰਤਾ ਵੀ ਜੇ ਹਾਰ ਗਏ ਉਹਨੇ ਬੜਾ ਸਨ ਵਾਰੇ ਸਾਹਿਬ ਦੇਖੋ ਇੱਕ ਤਰ੍ਹਾਂ ਨਾਲ ਬੀਜੇਪੀ ਤੇ ਹਾਰ ਮੰਨ ਚੁੱਕੀ ਹੈ ਜਿਹੜਾ ਇਹਨਾਂ ਨੇ ਕਿਹਾ ਜਿਹੜਾ ਉਹਨਾਂ ਨੇ ਕਿਹਾ ਉਹਦੇ ਹੋਰ ਕਹਿ ਰਹੇ ਇਹਨਾਂ ਨੇ ਕਿਹਾ ਸੀ ਸਵਰਾਜ ਪਾਰਟੀ ਮਨਜੀਤ ਜੀ ਦੀ ਅਸੀਂ ਆਮ ਆਦਮੀ ਪਾਰਟੀ ਛੱਡੀ ਹੈ ਇਸ ਕਰਕੇ ਵਿਰੋਧ 'ਚ ਬੋਲਦੇ ਹਾਂ ਇਹ ਸ਼ਾਹੀਨ ਬਾਗ ਦੇ ਵਿੱਚ ਨਿਆਂ ਦੇ ਸੱਚ ਦਾ ਜਿਹੜਾ ਅੰਦੋਲਨ ਚੱਲ ਰਿਹਾ ਸੈਕੂਲਰਿਜ਼ਮ ਦੇ ਬਾਰੇ ਉਹਦੇ ਸਮਰਥਨ ਦੇ ਵਿੱਚ ਖੜੇ ਹੋਣ ਮੈਂ ਇੱਥੇ ਬਹਿ ਕੇ ਤੁਹਾਡੇ ਸਾਹਮਣੇ ਕਹਾਂਗਾ ਆਮ ਆਦਮੀ ਪਾਰਟੀ ਨੇ ਬਹੁਤ ਵਧੀਆ ਕੰਮ ਕੀਤਾ ਕਹਿਣ ਜਰਾ ਨਹੀਂ ਪੰਜਾਬ ਅਸੈਂਬਲੀ ਕਿਤੇ ਪ੍ਰਸਤਾਵ ਪਾਸ ਹੋਇਆ ਦਿੱਲੀ ਅਸੈਂਬਲੀ ਪ੍ਰਸਤਾਵ ਪਾਸ ਕਰਦੇ ਨਾ ਕਿਉਂ ਨਹੀਂ ਕੀਤਾ ਉਹਨਾਂ ਨੇ ਅਸੀਂ ਤਾਂ ਬਾਰ-ਬਾਰ ਕਹਿ ਰਹੇ ਹਾਂ ਮੁਕਰ ਰਹੇ ਹੋ ਤੁਸੀਂ ਅਸੀਂ ਤਾਂ ਬਾਰ-ਬਾਰ ਕਹਿ ਰਹੇ ਹਾਂ ਇੱਕ ਵਾਰ ਨਹੀਂ ਕਿਹਾ ਉਹਨਾਂ ਨੇ ਕਹਿ ਰਹੇ ਹੋ ਚੁੱਕੇ ਨਹੀਂ ਜਾਂਦੇ ਗੁਰਦਾਰਾ ਸਾਹਿਬ ਇਹ ਸਵਾਲ ਅਰਵਿੰਦ ਕੇਜਰੀਵਾਲ ਨੂੰ ਵੀ ਕੀਤਾ ਗਿਆ ਸੀ ਅਸੀਂ ਤਾਂ ਬਾਰ-ਬਾਰ ਕਹਿ ਰਹੇ ਹਾਂ ਰਾਜਨੀਤੀ ਕਰ ਰਹੀ ਹੈ ਬੀਜੇਪੀ ਮੀਡੀਆ ਇਹ ਜਿਹੜਾ ਬਣਾ ਕੇ ਨਫ਼ਰਤ ਦੀ ਰਾਜਨੀਤੀ ਕਰ ਰਹੀ ਹੈ ਮੀਡੀਆ ਲੀਗੈਲਿਟੀ ਤੇ ਅੜਿਆ ਹੋਇਆ ਇਹਨਾਂ ਮੁੱਦਿਆਂ ਤੇ ਉਹਨਾਂ ਨੇ ਇਸ ਮੁੱਦੇ ਤੇ ਕੋਈ ਜਵਾਬ ਨਹੀਂ ਦਿੱਤਾ ਕਿ ਵਿਧਾਨ ਸਭਾ ਵਿੱਚ ਮਤਾ ਪਾਇਆ ਜਾਊਗਾ ਇਹ ਹੀ ਅਵਸਰਵਾਦ ਹੈ ਸਰ ਬੀਜੇਪੀ ਦੇ ਸੰਪਰਦਾਇਕਤਾ ਦੇ ਸਾਹਮਣੇ ਅਵਸਰਵਾਦ ਘੁੱਟਰੇ ਟੇਕ ਰਹੇ ਕੇਜਰੀਵਾਲ ਦਾ ਸਰਵਾਰੇ ਸਾਹਿਬ ਦੈਟ ਇਜ਼ ਦ ਬੇਸਿਕ ਚੈਲੰਜ ਸਰਵਾਰੇ ਸਾਹਿਬ ਸੁਣੋ ਚਿੰਤਾ ਦੀ ਗੱਲ ਹੋਈ ਹੈ ਸਰਵਾਰੇ ਸਾਹਿਬ ਮੇਰੇ ਸਵਾਲ ਦਾ ਜਵਾਬ ਦਿਓ ਤੁਸੀਂ ਆਪਸ ਵਿੱਚ ਸਵਾਲ ਜਵਾਬ ਨਾ ਕਰੋ ਕਿਰਪਾ ਕਰਕੇ ਸੁਣਾਰੇ ਸਾਹਿਬ ਤੁਸੀਂ ਉੱਥੇ ਬੀਜੇਪੀ ਦਾ ਮੁੱਖ ਮੰਤਰੀ ਚਿਹਰਾ ਕਿਉਂ ਨਹੀਂ ਦੇ ਪਾਏ ਦੇਖੀਏ ਸਾਹਿਬ ਇਹ ਜਿਹੜਾ ਇਲੈਕਸ਼ਨ ਹੈ ਉਹ ਸਾਡੀ ਕਮਾਂਡ ਹਾਈ ਕਮਾਂਡ ਰਿਜ਼ਲਟ ਕਰਦੀ ਹੈ ਉਹਦੇ ਚਿਹਰਾ ਦਿਓ ਉਹ ਬਾਕੀ ਸਟੇਟਾਂ 'ਤੇ ਵੀ ਚਿਹਰਾ ਨਹੀਂ ਦਿੱਤਾ ਚਿਹਰਾ ਦੇ ਕੋਈ ਨਹੀਂ ਪਾਰਟੀ ਜਿਹੜਾ ਉੱਥੇ ਕੰਮ ਕਰ ਰਹੀ ਹੈ ਪਾਰਟੀ ਨੇ ਕੰਮ ਕੀਤਾ ਹੈ ਔਰ ਚਿਹਰਾ ਸੱਤ ਹੁਣੇ ਤੁਸੀਂ ਕਿਹਾ ਸਾਡੇ ਕੋਲ 7 MP ਨੇ 3 MCD ਨੇ ਸਾਡੇ ਕੋਲ ਨੇ ਮੈਂ ਹੁਣੇ ਸਿੰਘੇੜਾ ਸਾਹਿਬ ਜੀ ਕਹਿ ਰਹੇ ਸੀ ਕਿ ਸਾਡੇ ਉਹ ਗੱਲ ਸਾਈਨ ਬਾਗ ਜੀ ਤੁਸੀਂ ਪੁੱਛੀ ਸੀ ਔਰ ਮਨਜੀਤ ਸਾਹਿਬ ਨੇ ਕਿਹਾ ਕਿ ਬੀਜੇਪੀ ਕਮਿਊਨਲ ਹੈ ਮੈਂ ਕਹਿਣਾ ਚਾਹੁੰਦਾ ਸਿੰਘੇੜਾ ਸਾਹਿਬ ਕਹਿੰਦੇ ਸਾਡੇ ਕੋਲ ਪਾਵਰ ਨਹੀਂ ਹੈ ਸੀਐਮ ਕੇ ਕੋਲ ਕੀ ਇਹ ਕੀ ਗੱਲ ਘੁੰਮ ਫਿਰ ਕੇ ਕਹਿੰਦੇ ਕਿ ਸਾਡੇ ਕੋਲ ਪੁਲਿਸ ਨਹੀਂ ਹੈ ਕਿਆ ਸੀਐਮ ਦੀ ਇਹ ਮੋਰਲ ਡਿਊਟੀ ਨਹੀਂ ਬਣਦੀ ਕਿ ਉੱਥੇ ਜਾ ਕੇ ਸੀਐਮ ਤੋਂ ਉਹਨਾਂ ਲੋਕਾਂ ਨੇ ਵੀ ਵੋਟ ਦਿੱਤਾ ਹੋਏਗਾ ਕੇਜਰੀਵਾਲ ਨੂੰ ਜਦੋਂ ਇਲੈਕਸ਼ਨ ਲੜਿਆ ਸੀ ਪਿਛਲੀ ਵਾਰ ਜਿਹੜੇ ਧਰਨੇ 'ਤੇ ਬੈਠੇ ਹੋਏ ਨੇ ਔਰ ਉਹਨਾਂ ਨੂੰ
ਇਹ ਤੇ ਗੇਮ ਪਲੇਨ ਕੀਤਾ ਹੋਇਆ ਕਿ ਉੱਥੇ ਉਕਸਾ ਕੇ ਉਹ ਸਹਿਜਲ ਜਿੱਦਾਂ ਦੇ ਆਦਮੀ ਉੱਤੇ ਆ ਕੇ ਦੱਸੋ ਤਾਂ ਕਿ ਉਹ ਸਾਡੀ ਤੁਸੀਂ ਗੱਲਬਾਤ ਨਹੀਂ ਬੁਲਾਉਂਦੇ ਕਿਉਂ ਨਹੀਂ ਗ੍ਰਹਿ ਮੰਤਰੀ ਤੁਹਾਡੇ ਉੱਥੇ ਤਾਂ ਗ੍ਰਹਿ ਮੰਤਰੀ ਸਾਡਾ ਉੱਥੇ ਹੈ ਤੁਸੀਂ ਕਿਉਂ ਨਹੀਂ ਗੱਲਬਾਤ ਲਈ ਬੁਲਾਉਂਦੇ ਤੁਸੀਂ ਹੱਲ ਕਰਨਾ ਸਭ ਦਾ ਹੈ ਗੱਲਬਾਤ ਕਰੋ ਉਹਨਾਂ ਨਾਲ ਇੰਡੀਅਨ ਸਿਟੀਜ਼ਨ ਨੇ ਉਹ ਇਹ ਜਿਹੜਾ ਸੀਏਏ ਦੇ ਇੱਕ ਮੁੱਦੇ ਤੇ ਤੁਸੀਂ ਬਿਠਾ ਕੇ ਉਹਨਾਂ ਨੂੰ ਰੱਖਿਆ ਉੱਥੇ ਉਕਸਾ ਕੇ ਰੱਖਿਓ ਦੇਖੋ ਗੱਲ ਸੁਣੋ ਜੇ ਉਹ ਨਾਲੇ ਸਾਹਿਬ ਸ਼ਹੀਦ ਬਾਗ ਦੇ ਬਿਓ ਗੁਰਦਾਰਾ ਸਾਹਿਬ ਨੇ ਕਿਹਾ ਕਿ ਤੁਸੀਂ ਪਾਸ ਆਪਣੀ ਅਸੈਂਬਲੀ ਤੇ ਪਾਸ ਕਰ ਜਵਾਬ ਦਿਓ ਨਾ ਇੱਕ ਗ੍ਰਹਿ ਮੰਤਰੀ ਜੀ ਕਿਉਂ ਨਹੀਂ ਉਹਨਾਂ ਦਾ ਮਸਲਾ ਹੈ ਤੁਸੀਂ ਤਾਂ ਚਾਹਦੇ ਸਰਵਾਰੇ ਸਾਹਿਬ ਸੁਣੋ ਸਾਹਿਬ ਆਪਾਂ ਸੀਏ ਦੇ ਮੁੱਦੇ ਤੇ ਦਿੱਲੀ ਦਾ ਦੰਗਲ ਲੜ ਰਹੇ ਹਾਂ ਕਿ ਕਿਸ ਮੁੱਦੇ ਤੇ ਲੜ ਰਹੇ ਹਾਂ ਮੈਨੂੰ ਆਪਣਾ ਏਜੰਡਾ ਦੱਸ ਦਿਓ ਕਿਰਪਾ ਕਰਕੇ ਇਹ ਜਿਹੜਾ ਇਲੈਕਸ਼ਨ ਹੈ ਜੋ 8 ਤਾਰੀਖ ਨੂੰ ਵੋਟ ਪੜਨੇ ਨੇ ਦਿੱਲੀ ਦੀ ਜਨਤਾ ਇਲੈਕਸ਼ਨ ਲੜ ਰਹੀ ਹੈ ਔਰ ਉਹ ਦੇਖ ਰਹੀ ਹੈ ਕਿ ਕਿਹੜੀ ਕਿਹੜੀ ਜੋ 5 ਸਾਲ ਤੁਹਾਡਾ ਏਜੰਡਾ ਕੀ ਹੈ ਜੀ ਸਾਡਾ ਏਜੰਡਾ ਸਬਕਾ ਸਾਥ ਸਬਕਾ ਵਿਕਾਸ ਸਬਕੇ ਸਾਥ ਲੇਕਰ ਕੇ ਤੇ ਉਹ ਸ਼ਹੀਨ ਬਾਗ ਵਾਲੇ ਤੁਹਾਡੇ ਨਾਲ ਨਹੀਂ ਹੈਗੇ ਨਹੀਂ ਨਹੀਂ ਸ਼ਹੀਨ ਬਾਗ ਕਿਉਂ ਨਹੀਂ ਜਾਂਦੇ ਕੌਣ ਕਹ ਰਿਹਾ ਸ਼ਹੀਨ ਬਾਗ ਨਹੀਂ ਸਭ ਸ਼ਹੀਨ ਬਾਗ ਨੇ ਦਿੱਲੀ ਦੇ ਵਿੱਚ ਅਸਾਮ ਕੱਟਣਾ ਮੇਰੀ ਡਿਊਟੀ ਹੈ ਉਹਨੂੰ ਅਸੀਂ ਕਦੇ ਸਪੋਰਟ ਨਹੀਂ ਕਰਾਂਗੇ ਜੇ ਦੇਸ਼ ਹੀ ਨਹੀਂ ਰਹੇਗਾ ਤਾਂ ਕਿਹਦੇ ਵਿਕਾਸ ਦੀ ਗੱਲ ਤੁਹਾਨੂੰ ਕਾਊਂਟਰ ਵੀ ਨਹੀਂ ਕਰਨਾ ਆ ਰਿਹਾ ਆਮ ਆਦਮੀ ਪਾਰਟੀ ਨੂੰ ਮੈਂ ਕਾਊਂਟਰ ਕਰ ਦਿੰਦਾ ਜਿਵੇਂ ਤੁਸੀਂ ਪੰਜਾਬ ਵਿੱਚ ਚਿਹਰਾ ਨਹੀਂ ਦਿੱਤਾ ਸੀ ਉਹ ਦਿੱਲੀ ਵਿੱਚ ਨਹੀਂ ਦੇ ਰਹੇ ਇੱਕ ਛੋਟਾ ਜਿਹਾ ਬ੍ਰੇਕ ਲੈਣੇ ਬ੍ਰੇਕ ਤੋਂ ਵਾਪਸ ਆਵਾਂਗੇ ਸਵਾਲ ਬਹੁਤ ਸਾਰੇ ਹੋਣਗੇ ਤੇ ਇਹਨਾਂ ਸਵਾਲਾਂ ਦਾ ਜਵਾਬ ਲੱਭਣਾ ਲਾਜ਼ਮੀ ਹੈਗਾ ਪਰ ਸਵਾਲ ਇਹ ਵੀ ਹੋਣਾ ਚਾਹੀਦਾ ਕਿ ਦਿੱਲੀ ਵਿੱਚ ਪ੍ਰਦੂਸ਼ਣ ਦੀ ਗੱਲ ਕਿੰਨੀ ਹੋਈ ਆ ਦਿੱਲੀ ਵਿੱਚ ਸਵੱਛ ਭਾਰਤ ਦੀ ਕਿੰਨੀ ਗੱਲ ਹੋਈ ਆ ਦਿੱਲੀ ਵਿੱਚ ਫ੍ਰੀ ਬਿਜਲੀ ਪਾਣੀ ਦਾ ਮੁੱਦਾ ਹੈ ਕੀ ਹੈ ਅਤੇ ਉਹਦੇ ਵਿੱਚ ਸੱਚ ਹੈ ਕੀ ਹੈ ਉਸ ਮਾਮਲੇ ਦੀ ਗੱਲ ਕਿੰਨੀ ਹੋਈ ਆ ਔਰਤਾਂ ਦੀ ਸੁਰੱਖਿਆ ਦੀ ਗੱਲ ਕਿੰਨੀ ਹੋਈ ਹੈ CCTV ਲਗਾਉਣ ਦਾ ਮੁੱਦਾ ਕਿੱਥੇ ਤੱਕ ਪਹੁੰਚਿਆ ਬਹੁਤ ਸਾਰੇ ਸਵਾਲ ਇਹੋ ਜਿਹੇ ਵੀ ਹੋਣਗੇ ਵਾਈਫਾਈ ਵਾਲੀ ਗੱਲ ਵੀ ਹੋ ਰਹੀ ਹੈ ਦਿੱਲੀ ਦੇ ਵਿੱਚ ਪਰ ਸਵਾਲ ਇਹ ਵੀ ਹੈਗਾ ਇਕੱਲਾ ਅਰਵਿੰਦ ਕੇਜਰੀਵਾਲ ਅਤੇ ਉਸ 'ਤੇ ਬਰਾਬਰ ਅਤੇ ਪੂਰੀ ਸਰਕਾਰ ਦਾ ਜ਼ੋਰ ਕਿਉਂ ਲੱਗਿਆ ਹੈਗਾ ਮੁੱਦਾ ਹੈ ਕਿ ਅਸਲ ਵਿੱਚ ਦਿੱਲੀ ਕਿਹੜੀ ਦਿਸ਼ਾ ਦੇਵੇਗੀ ਦੇਸ਼ ਦੀ ਸਿਆਸਤ ਨੂੰ ਬ੍ਰੇਕ ਤੋਂ ਵਾਪਸ ਆ ਕੇ ਫਿਰ ਪੁੱਛੂੰਗਾ ਜ਼ਰੂਰ ਵੱਡਾ ਸਵਾਲ ਇੱਕੋ ਪੁੱਛ ਰਹੇ ਹਾਂ ਸਵਾਲ ਇਹ ਪੁੱਛ ਰਹੇ ਹਾਂ ਅਸੀਂ ਕਿ ਦਿੱਲੀ ਦਾ ਸਿਆਸੀ ਦੰਗਲ ਦੇਸ਼ ਦੀ ਸਿਆਸਤ ਨੂੰ ਕੀ ਦਿਸ਼ਾ ਦੇਵੇਗਾ ਰਸਮਜੀਤ ਸਿੰਘ ਇੱਕ ਤਾਂ ਮੈਨੂੰ ਇਸ ਸਵਾਲ ਦਾ ਜਵਾਬ ਦੇ ਦਿਓ ਕਿ ਦਿੱਲੀ ਵਿੱਚ ਜਿਹੜੇ ਵਿਕਾਸ ਦਾ ਮਾਡਲ ਹੈ ਚਾਹੇ ਉਹ ਐਜੂਕੇਸ਼ਨ ਦੀ ਗੱਲ ਹੋਵੇ ਚਾਹੇ ਮੁਹੱਲਾ ਕਲੀਨਿਕ ਦੀ ਗੱਲ ਹੋਵੇ ਜੋ ਜੋ ਮਿਸਟਰ ਕੇਜਰੀਵਾਲ ਨੇ ਕਿਹਾ ਚਾਹੇ ਉਹ ਬੱਸਾਂ ਦੀ ਗੱਲ ਹੋਵੇ ਚਾਹੇ ਬੱਸਾਂ ਵਿੱਚ ਮਾਰਸ਼ਲ ਲਾਉਣ ਦੀ ਗੱਲ ਹੋਵੇ ਚਾਹੇ CCTV ਕੈਮਰੇ ਲਗਾਉਣ ਦੀ ਗੱਲ ਹੋਵੇ ਚਾਹੇ ਵਾਈਫਾਈ ਦੀ ਗੱਲ ਹੋਵੇ ਇਹ ਸਾਰੀਆਂ ਗੱਲਾਂ ਅਰਵਿੰਦ ਕੇਜਰੀਵਾਲ ਨੇ ਕੀਤੀਆਂ ਹਾਲਾਂਕਿ ਉਹਨਾਂ ਵਿੱਚ ਕੁਝ ਵਾਅਦੇ ਅਧੂਰੇ ਆ ਉਹ ਕਹਿੰਦੇ ਪਲਾਨ ਸਾਡਾ ਸ਼ੁਰੂ ਹੋ ਚੁੱਕਿਆ ਜਾ ਰਹੀ ਹੈ ਮਹਿਲਾਵਾਂ ਨੂੰ ਬੱਸਾਂ ਵਿੱਚ ਫ੍ਰੀ ਸਫ਼ਰ ਹੋਰ ਬੜੇ ਮੁੱਦੇ ਹੈਗੇ ਆ ਇਹਨਾਂ ਮੁੱਦਿਆਂ ਨੂੰ ਛੱਡ ਕੇ ਇਹ ਧਰਮ ਵਾਲੀ ਸਿਆਸਤ ਕਿਉਂ ਹੋ ਰਹੀ ਹੈ ਦੇਖੋ ਮੈਨੂੰ ਤਾਂ ਇੱਕ ਗੱਲ ਚੰਗੀ ਲੱਗਦੀ ਆ ਆਮ ਆਦਮੀ ਪਾਰਟੀ ਦੀ ਕਿ ਘੱਟੋ ਘੱਟ ਉਹ ਵਿਕਾਸ ਦੀ ਗੱਲ ਕਰਦੇ ਆ ਮੈਂ ਫਿਰ ਇਹੀ ਗੱਲ ਕਹਿੰਦਾ ਕਿ ਦੇਖੋ 5 ਸਾਲਾਂ 'ਚ ਕੋਈ ਬਹੁਤ ਕੁਛ ਨਹੀਂ ਹੋ ਸਕਦਾ ਪਰ ਜਿਸ ਤਰੀਕੇ ਦਾ ਪਿਉਂਤੜਾ ਉਹਨਾਂ ਨੇ ਇਲੈਕਸ਼ਨ 'ਚ ਲਿਆ ਔਰ ਜੋ ਕਹਿ ਵੀ ਰਹੇ ਆ ਉਹ ਬਿਲਕੁਲ ਇੱਕ ਰਾਈਟ ਟਾਈਪ ਦਾ ਪਿਉਂਤੜਾ ਹੈਗਾ ਉਹਨਾਂ ਦਾ ਕਿ ਅਸੀਂ ਆਹ ਕੁਝ ਕੀਤਾ ਜੇ ਅਸੀਂ ਕੀਤਾ ਤਾਂ ਸਾਨੂੰ ਵੋਟਾਂ ਪਾ ਦਿਓ ਨਹੀਂ ਤਾਂ ਨਾ ਪਾ ਦਿਓ ਇਹ ਇੱਕ ਆਪਣੇ ਆਪ 'ਚ ਕਹਿਣਾ ਔਰ ਕਮਿਊਨਲ ਏਜੰਡੇ ਨੂੰ ਅੱਗੇ ਨਾ ਰੱਖਣਾ ਇਹ ਇੱਕ ਆਪਣੇ ਆਪ 'ਚ ਮੇਰਾ ਖਿਆਲ ਅੱਜ ਦੀ ਘੜੀ ਦੇ ਵਿੱਚ ਬਹੁਤ ਵੱਡੀ ਇੱਕ ਅਚੀਵਮੈਂਟ ਵੀ ਮੈਂ ਤਾਂ ਇਹਨੂੰ ਸਮਝਦਾ ਕਿ ਖੜੇ ਰਹਿਣਾ ਉਹਨਾਂ ਹਾਲਾਤਾਂ ਦੇ ਵਿੱਚ ਜਿੱਥੇ ਸ਼ਾਹੀਨ ਬਾਗ ਆ ਜਿੱਥੇ ਕਪਿਲ ਮਿਸ਼ਰਾ ਵਰਗੇ ਲੋਕ ਕਹਿੰਦੇ ਆ ਕਿ ਪਾਕਿਸਤਾਨ ਵਰਸਿਸ ਹਿੰਦੁਸਤਾਨ ਆ ਉਹ ਕਹਿੰਦੇ ਆ ਕਿ ਅਸੀਂ 2 ਘੰਟਿਆਂ 'ਚ ਜਾਂ 24 ਘੰਟਿਆਂ 'ਚ ਉਠਾ ਦਾਂਗੇ ਜਿਸ ਤਰ੍ਹਾਂ ਹੋਮ ਮਿਨਿਸਟਰ ਕਹਿ ਰਿਹਾ ਔਰ ਜੋ ਕੱਲ੍ਹ ਗਾਲੀਆਂ ਅਰਵਿੰਦ ਜਿਹੜਾ ਅਨੁਰਾਗ ਠਾਕਰ ਨੇ ਦਵਾਈਆਂ ਸਟੇਜ ਦੇ ਉੱਤੋਂ ਆਪ ਲੋਕਾਂ ਨੂੰ ਕਹਿ ਕੇ ਕਿ ਤੁਸੀਂ ਕਹੋ ਕਿ ਗੋਲੀ ਮਾਰੋ ਸਾਲੋਂ ਕੋਈ ਮਤਲਬ ਇਹ ਛੋਟੀਆਂ ਗੱਲਾਂ ਨਹੀਂ ਹੈਗੀਆਂ ਇਹ ਸ਼ਬਦ ਨਾ ਆਪਾਂ ਵਰਤੀ ਉਹਨਾਂ ਨੇ ਤਾਂ ਵਰਤ ਲਿਆ ਨਹੀਂ ਅਖਬਾਰਾਂ 'ਚ ਛਪਿਆ ਇਹ ਓਪਨਲੀ ਛਪਿਆ ਇੰਡੀਅਨ ਐਕਸਪ੍ਰੈਸ 'ਚ ਸ਼ਬਦ ਛਪੇ ਆ ਕਿਸੇ ਨੇ ਉਹਨੂੰ ਸੈਂਸਰ ਨਹੀਂ ਕੀਤਾ ਹੈਗਾ ਉਸਨੇ ਕਾਰਵਾਈ ਵੀ ਨਹੀਂ ਕੀਤੀ ਹਾਂ ਬਿਲਕੁਲ ਤੇ ਇਸ ਕਰਕੇ ਅਸੀਂ ਇਸ ਕਰਕੇ ਸਟੇਟਮੈਂਟ ਸੁਣੋ ਮਨਜੀਤ ਜੀ ਹਾਂ ਨਹੀਂ ਔਰ ਦੂਸਰੀ ਗੱਲ ਇਹਨਾਂ ਨੂੰ ਛੱਡ ਦਿਓ ਇੱਕ ਮਿੰਟ ਇਹਨਾਂ ਸਾਰਿਆਂ ਨੂੰ ਛੱਡ ਦਿਓ ਜੋ ਅਮਿਤ ਸ਼ਾਹ ਨੇ ਖੁਦ ਕਿਹਾ ਕਿ ਤੁਸੀਂ ਉਹਦਾ ਬਟਨ ਏਡੀ ਜ਼ੋਰ ਦੀ ਦੱਬੋ ਕਿ ਜਾ ਕੇ ਸ਼ਾਹੀਨ ਬਾਗ 'ਚ ਕਰੰਟ ਲੱਗੇ ਕਿੱਡੀ ਕਮੀਨੀ ਦਾ ਘਟੀਆ ਗੱਲ ਇੱਕ ਹੋਮ ਮਿਨਿਸਟਰ ਵੱਲੋਂ ਕਹੀ ਗਈ ਆ ਔਰ ਜਿਹੜਾ ਮੀਡੀਆ ਜਾ ਕੇ ਉੱਥੇ ਇਲੈਕਸ਼ਨ ਕਮਿਸ਼ਨ 'ਚ ਪੁੱਛਦਾ ਫਿਰਦਾ ਕਿ ਕਿੰਨੀ ਵੋਲਟੇਜ ਦੀ ਮਸ਼ੀਨ ਆ ਕਿਤੇ ਮਰਤ ਨਹੀਂ ਜਾਣਗੇ ਉਹ ਕਹਿੰਦੇ ਜੀ ਸਿਰਫ 12 ਵੋਲਟ ਦੀ ਅਬੂਤਾ ਨਾ ਡਰੋ ਉਹਦੇ ਨਾਲ ਉਹਨਾਂ ਨੂੰ ਉਹ ਮਰਨਗੇ ਨਹੀਂ 12 ਵੋਲਟ ਨਾਲ ਬੰਦਾ ਨਹੀਂ ਮਰਦਾ ਇਹ ਗੱਲਾਂ ਇਹ ਏਜੰਡੇ ਆ ਇਲੈਕਸ਼ਨਾਂ ਦੇ ਨਹੀਂ ਏਜੰਡੇ ਆ ਸ਼ਾਹੀਨ ਬਾਗ ਦੇ ਜਿਹੜੇ ਦਿੱਲੀ ਦੇ ਵਸਿੰਦੇ ਉਹਨਾਂ ਨੇ ਉਹ ਕਰੰਟ ਉਹ ਜਿਹੜਾ ਆਸਾਮ ਨੂੰ ਅਲੱਗ ਅਲੱਗ ਕਰ ਰਿਹਾ ਸੀ ਨਾ ਉਹ
ਕਰਨ ਡੋੜਾ ਲੱਗਿਆ ਉਹਨੂੰ ਐਫਆਈਆਰ ਹੋ ਗਿਆ। ਛੱਡ ਦਿਓ ਤੁਸੀਂ ਸ਼ਾਹੀਨ ਬਾਗ ਕਿਆ ਉਹਨੇ ਕਿਸੇ ਬੰਦੇ ਨਾਲ ਹੀ ਨਾ ਲਿਆ। ਉਹ ਸਾਹਿਬ ਉਹ ਤੇ ਸ਼ਾਹੀਨ ਬਾਗ ਵਿੱਚ ਹੀ ਸੀ ਉਹ ਜੋ ਆਰਮੀ ਸ਼ਾਹੀਨ ਬਾਗ ਵਿੱਚ ਸੀ। ਜਿੰਨੇ ਮਰਜ਼ੀ ਪਰਦੇ ਪਾ ਲਓ ਮੈਂ ਕਹਿੰਦਾ ਜੋ ਇਸ ਵੇਲੇ ਮੈਂ ਇੱਕੋ ਲਾਈਨ ਕਹਿਣੀ ਆ, ਇਸ ਵੇਲੇ ਦਿੱਲੀ ਦਾ ਏਜੰਡਾ ਬਹੁਤ ਹੀ ਇੰਟਰਸਟਿੰਗ ਤੇ ਸਾਫ ਸੁਥਰਾ ਆ। ਇੱਕ ਪਾਸੇ ਕੇਜਰੀਵਾਲ ਘੱਟੋ ਘੱਟ ਕੋਸ਼ਿਸ਼ ਕਰ ਰਿਹਾ ਕਿ ਵਿਕਾਸ ਦੇ ਏਜੰਡੇ ਦੀ ਗੱਲ ਕੀਤੀ ਜਾਏ, ਦੂਜੇ ਪਾਸੇ ਨਫ਼ਰਤ ਦੀ ਗੱਲ ਧੜਾ ਧੜ ਕੀਤੀ ਜਾ ਰਹੀ ਹੈ। ਠੀਕ ਹੈ ਸਰਵਾਲੇ ਸਾਹਿਬ, ਤੁਸੀਂ ਉਸ ਬਿਆਨ ਨੂੰ ਸਪੋਰਟ ਕਰਦੇ ਪਏ ਹੋ ਅਨੁਰਾਗ ਠਾਕੁਰ ਨੇ ਜੋ ਕਿਹਾ? ਜੀ ਅਨੁਰਾਗ ਠਾਕੁਰ ਤੁਹਾਡੇ ਕਈ ਬੁਲਾਰੇ ਕਹਿ ਚੁੱਕੇ ਆ ਕਿ ਉਹਨਾਂ ਨਿੱਜੀ ਬਿਆਨ ਹੈਗਾ। ਦੇਖੀ ਨਾ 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 ਉਹਨਾਂ ਨੇ ਬੀਜੇਪੀ ਸਟੈਂਡ ਕਰਦੀ ਨਹੀਂ ਨਹੀਂ ਬਿਲਕੁਲ ਉਹਨਾਂ ਨੇ ਕੋਈ ਗਲਤ ਨਹੀਂ ਕਿਹਾ। ਉਹਨਾਂ ਨੇ ਕਿਹਾ ਕਿ ਗੱਦਾ ਜਦੋਂ ਮੀਟਿੰਗ ਹੋ ਰਹੀ ਹੈ ਬਾਅਦ ਉਹਦੇ ਉਹਨਾਂ ਦੇ ਅੱਗੇ ਜਨਤਾ ਬੈਠੀ ਨੇ ਉੱਥੇ, ਉਹ ਕਹਿ ਰਹੇ ਨੇ ਗੱਦਾਰਾਂ ਨੂੰ ਤਾਂ ਉੱਥੇ ਕਿਹਾ ਗੋਲੀ ਗੱਦਾਰਾਂ ਨੇ ਕਿਹਾ ਜਿਹੜਾ ਆਦਮੀ ਦੇਸ਼ ਨੂੰ ਵੱਢਣ ਦੀ ਗੱਲ ਕਰਦਾ ਉਹ ਗੱਦਾਰ ਹੈ। ਮੈਂ ਅਸੀਂ ਕਹਿੰਦੇ ਉਹ ਗੱਦਾਰ ਪੈਦਾ ਹੋ ਗਏ ਦੇਖਾਂਗੇ ਪਿਛਲੇ 5 ਸਾਲਾਂ ਚ ਗੱਦਾਰ ਪੈਦਾ ਹੋ ਗਏ। ਇੱਕ ਮਿੰਟ ਪ੍ਰਸਵ ਜੀ ਸਰ, ਇਸ ਵਾਰੇ ਸਰ ਜੀ ਮਿਸਟਰ ਕੇਜਰੀਵਾਲ ਸੀਏ ਦਾ ਵਿਰੋਧ ਕਰਦੇ ਪਏ? ਇੱਕ ਮਿੰਟ ਨਾ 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 ਕਰਦੇ ਪਏ? ਨਾ ਨਾ ਕੋਈ ਸੀਏ ਦਾ ਵਿਰੋਧ ਨਹੀਂ ਕਰ ਰਹੇ, ਨਹੀਂ ਕਰਦੇ ਪਏ। ਪੁੱਛਿਆ ਕਿ ਸੀਏ ਕਹਿੰਦਾ ਮੈਨੂੰ ਪਤਾ ਹੀ ਨਹੀਂ ਸੀਏ ਹੈ ਕਿ ਸੀਏ ਦਾ ਵਿਰੋਧ ਕਰਦੇ ਤੁਸੀਂ? ਦੇਖੋ ਅਸੀਂ ਸੀਏ ਦਾ ਵਿਰੋਧ ਕਰ ਰਹੇ ਹਾਂ। ਉਹਨੂੰ ਪੁੱਛਿਆ ਤੁਸੀਂ ਸੀਏ ਦੇ ਵਿਰੋਧੀਆਂ ਨੂੰ ਗੱਦਾਰ ਕਰ ਰਹੇ ਹੋ? ਇੱਕ ਮਿੰਟ ਪ੍ਲੀਜ਼, ਸੀਏ ਦੇ ਵਿਰੋਧੀਆਂ ਨੂੰ ਗੱਦਾਰ ਕਰ ਰਹੇ ਹੋ ਤੁਸੀਂ? ਨਾ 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 ਅਸੀਂ ਸੀਏ ਦੇ ਗੱਦੋ, ਉਹ ਤਾਂ ਸੀਏ ਦੇ ਅਸੀਂ ਕਹੇ ਮੁਜ਼ਾਰੇ ਕਰੋ ਤੁਸੀਂ, ਪਰ ਇਹ ਦੇਸ਼ ਕੱਟਣ ਦੀ ਇਜਾਜ਼ਤ ਕਿਸੇ ਨੂੰ ਨਹੀਂ ਦੇਵਾਂਗੇ। ਮੁਜ਼ਾਰੇ ਕਿੱਦਾਂ ਦੇ ਵੀ ਕਰੋ ਈਵਨ, ਬਟ ਜਿਹੜਾ ਅਨੁਰਾਗ ਠਾਕੁਰ ਉਹਨਾਂ ਨੂੰ ਕਲੀਨ ਚਿੱਟ ਜ਼ਰੂਰ ਦੇਵਾਂਗੇ। ਨਾ ਕਲੀਨ ਚਿੱਟ ਨਹੀਂ, ਉਹਨੂੰ ਕੋਈ ਗਲਤ ਕਿਹਾ ਹੀ ਨਹੀਂ ਹੈ। ਤੁਸੀਂ ਉਹਨੂੰ ਮਿਨਿਸਟਰੀ ਤੋਂ ਹਟਾਓ, ਇਹ ਤਾਂ ਨਾ ਪੂਰਾ ਉਹਨੂੰ ਮਿਨਿਸਟਰੀ ਤੋਂ ਹਟਾਓ। ਸੰਵਾਰਜਾ ਜੀ ਇਹੋ ਜਿਹੇ ਬੰਦੇ ਸਰਕਾਰਾਂ 'ਚ ਰੱਖਣ ਦਾ ਕੋਈ ਫਾਇਦਾ ਨਹੀਂ ਸਰ। ਠੀਕ ਹੈ ਸੰਗੜਾ ਸਾਹਿਬ, ਤੁਸੀਂ ਕੰਮ ਜਿਹੜੇ ਕੀਤੇ ਹੈਗੇ ਆ, ਹੁਣ ਵੀ ਇਹ ਗਰੰਟੀ ਕਾਰਡ ਮੇਰੇ ਕੋਲ ਪਿਆ ਜਿਹੜਾ ਤੁਸੀਂ ਗਰੰਟੀ ਕਾਰਡ ਦਿੱਲੀ ਦੀ ਜਨਤਾ ਨੂੰ ਦਿੱਤਾ ਹੈਗਾ, ਤੁਸੀਂ ਇਹਨਾਂ ਐਡੇ ਵੱਡੇ ਮੁੱਦਿਆਂ ਦੇ ਨੂੰ ਲੈ ਕੇ ਤੁਸੀਂ ਦਿੱਲੀ ਦੇ ਦੰਗਲ ਵਿੱਚ ਉਤਰੇ ਹੋ, ਪਰ ਤੁਹਾਡੇ ਇਹਨਾਂ ਮੁੱਦਿਆਂ 'ਤੇ ਇੱਕ ਸ਼ਾਹੀਨ ਬਾਗ ਨੂੰ ਲੈ ਕੇ ਜਾਂ ਸ਼ਾਹੀਨ ਬਾਗ ਦੇ ਨਾਲ ਨਾਲ ਇੱਕ ਕਮਿਊਨਲ ਏਜੰਡੇ ਨੂੰ ਲੈ ਕੇ ਤੁਹਾਡੇ 'ਤੇ ਇਹੋ ਜਿਹਾ ਪ੍ਰੈਸ਼ਰ ਬਿਲਟ ਅਪ ਕਰ ਦਿੱਤਾ ਗਿਆ ਕਿ ਤੁਹਾਨੂੰ ਇਹ ਸਮਝ ਨਹੀਂ ਆ ਰਹੀ ਕਿ ਹੁਣ ਜਨਤਾ ਦੇ ਵਿੱਚ ਅਸੀਂ ਆਪਦੀ ਗੱਲ ਕਿਵੇਂ ਲੈ ਕੇ ਜਾਈਏ? ਨਹੀਂ ਦੇਖੋ, ਜਨਤਾ ਉੱਥੇ ਅਰਵਿੰਦ ਕੇਜਰੀਵਾਲ ਸਾਹਿਬ ਪਿਛਲੇ 5 ਸਾਲ ਤੋਂ ਮੁੱਖ ਮੰਤਰੀ ਨੇ, 5 ਸਾਲ ਪੂਰੇ ਹੋ ਜਾਣੇ ਫਰਵਰੀ ਦੇ ਵਿੱਚ। ਸੋ ਅਸੀਂ ਲੋਕਾਂ ਦੇ ਨਾਲ ਹਾਂ, ਲੋਕਾਂ ਦੇ ਵਿੱਚ ਹੀ ਵਿਚਰੇ ਆ ਸਾਰੇ ਜਣੇ, ਕੋਈ ਇੱਦਾਂ ਦੀ ਗੱਲ ਨਹੀਂ ਹੈ। ਬਾਕੀ ਪਾਰਟੀਆਂ ਤੁਸੀਂ ਪੂਰਨ ਰਾਜ ਦਾ ਦਰਜੇ ਦੀ ਗੱਲ ਨਹੀਂ ਕਰਦੇ? ਨਹੀਂ ਨਹੀਂ, ਅਸੀਂ ਸਾਰਾ ਕੁਝ ਕੀਤਾ ਹੈ। ਮੈਂ ਨਹੀਂ ਸੁਣ ਰਿਹਾ ਇਲੈਕਸ਼ਨ ਦੇ ਵਿੱਚ, ਮੈਂ ਨਹੀਂ ਸੁਣ ਰਿਹਾ ਦੇਖੋ ਇਲੈਕਸ਼ਨ, ਮੈਂ ਨਹੀਂ ਸੁਣ ਰਿਹਾ ਨਾ ਤੁਹਾਡੀ ਇਹਨਾਂ ਗਰੰਟੀਆਂ ਦੇ ਵਿੱਚ ਕਿਤੇ ਜ਼ਿਕਰ ਹੈਗਾ, ਜੇ ਹੈਗਾ ਤਾਂ ਮੈਨੂੰ ਵੀ ਦੱਸ ਦਿਓ ਪੜ੍ਹ ਕੇ, ਮੈਨੂੰ ਪਤਾ ਲੱਗਾ। ਉਹ ਇੱਕ ਰੈਗੂਲਰ ਪ੍ਰਥਾ ਹੈਗੀ ਆ, 60 ਗਰੰਟੀਆਂ ਛੱਡ ਦਿੱਤੀਆਂ। ਨਹੀਂ ਦੇਖੋ ਇਦਾਂ ਨਹੀਂ, ਅਸੀਂ ਜੋ ਵੀ ਮੈਨੀਫੈਸਟੋ 'ਚ ਵਾਅਦੇ ਕੀਤੇ ਸੀ, ਜੋ ਸਾਡੇ ਹੱਥ 'ਚ ਸੀਗੇ ਰਿਪੋਰਟ ਕਾਰਡ 'ਚ, ਤਾਂ ਅਸੀਂ ਉਹੀ ਦੱਸਾਂਗੇ ਨਾ ਅਸੀਂ ਇਹਨਾਂ 'ਚੋਂ ਆਹ ਪੂਰੇ ਕਰ ਦਿੱਤੇ ਆ। ਹਾਂਜੀ, ਉਸ ਤੋਂ ਬਾਅਦ ਅੱਗੇ ਵੀ ਅਸੀਂ ਸਾਰਾ ਕੁਝ ਕਰਾਂਗੇ, ਜੋ ਕੁਝ ਵੀ ਅੱਗੇ ਜਾ ਸਕਦਾ। ਜਿਸ ਤਰ੍ਹਾਂ ਅਸੀਂ ਹਵਾ ਪ੍ਰਦੂਸ਼ਣ ਨੂੰ ਤਿੰਨ ਗੁਣਾ ਅਸੀਂ ਘਟਾਵਾਂਗੇ, ਪੰਜਾਬ ਤੇ ਹਰਿਆਣਾ ਦੇ ਕਿਸਾਨਾਂ ਤੇ ਨਕੇਲ ਕੱਸ ਲਓਗੇ? ਨਹੀਂ ਨਹੀਂ ਨਹੀਂ, ਇਦਾਂ ਨਹੀਂ ਕੋਈ ਗੱਲ ਨਹੀਂ। ਪੰਜਾਬ ਤੇ ਹਰਿਆਣਾ ਦੇ ਕਿਸਾਨਾਂ ਨੂੰ ਟਾਰਗੇਟ ਕੀਤਾ ਸੀ? ਬਿਲਕੁਲ ਨਹੀਂ, ਅਸੀਂ ਦੇਖੋ ਪ੍ਰਦੂਸ਼ਣ ਤੇ ਦਿੱਲੀ ਦੀ ਸਫਾਈ ਜਿਹੜੀ ਆ ਅਗਲੇ ਸੈਸ਼ਨ ਦੌਰਾਨ ਅਸੀਂ ਇਸ ਤੋਂ ਵੱਡੇ ਪੱਧਰ ਤੇ ਕਰਾਂਗੇ। ਇਹਦੇ ਵਿੱਚ ਬਹੁਤੀ ਪ੍ਰੋਗਰੈਸ ਅਸੀਂ ਨਹੀਂ ਕਰ ਸਕੇ, ਜਿੱਥੇ ਅਸੀਂ ਰਿਮਾਰਕੇਬਲ ਪ੍ਰੋਗਰੈਸ ਕੀਤੀ ਹੈ ਇੰਡੀਆ 'ਚ, ਕਿਤੇ ਵੀ ਉਦਾਂ ਦੀ ਉਦਾਹਰਣ ਦਿਖਾ ਦਿਓ। ਬਿਜਲੀ ਪਾਣੀ ਦੇ ਬਿੱਲ ਸੁਨਾਰੀਆ ਸਾਹਿਬ ਕੀ ਬੋਲੀ ਜਾਂਦੇ ਹੋ, ਗੁੜਗਾਵਾਂ ਦੇ ਬਿਜਲੀ ਦੇ ਰੇਟ ਦੱਸੋ ਕਿੰਨੇ ਆ? ਛੱਡੋ ਨਹੀਂ, ਕਿਸੇ ਦੇ ਕਿਹੜੇ ਕਿਹੜੇ ਮੁੱਦੇ ਤੁਸੀਂ ਕਿਤੇ, ਮੈਂ ਗੁਦਾਰਾ ਸਾਹਿਬ ਤੁਹਾਡੇ ਨਾਲ ਉਹਦਾ ਸੀ, ਤੁਹਾਡੇ ਨਾਲ ਉਹਦਾ ਸਾਰੇ ਸਟੂਡੈਂਟ ਵਾਪਸ ਚ ਨਿਕਾਲ ਦਿੱਤੇ। ਸੁਨਾਰੀਆ ਸਾਹਿਬ ਤੁਸੀਂ ਆਰਮੀ ਚ ਰਹੇ ਹੋ, ਇੱਕ ਸਕੂਲ ਨਹੀਂ ਬਣਾਇਆ 500 ਸਕੂਲ ਦਾ ਪ੍ਰੋਜੈਕਟ, ਤੁਹਾਡੇ ਮੈਨੂੰ ਹਰ ਗੱਲ ਦਾ ਜਵਾਬ ਦੇਣ ਦੀ ਲੋੜ ਨਹੀਂ। ਤੁਹਾਡੇ ਨਾਲ ਪ੍ਰੋਫੈਸਰ ਸਾਹਿਬ ਚੰਗੇ ਆ, ਉਹਨਾਂ ਨੇ ਸੱਚ ਨੂੰ ਸੱਚ ਕਹਿਤਾ। ਤੁਸੀਂ ਧਰਮ ਦੀ ਨਫ਼ਰਤ ਦੀ ਰਾਜਨੀਤੀ ਕਰਦੇ ਹੋ, ਸਭ ਤੋਂ ਗੰਦਾ ਕੰਮ ਹੈ ਭਰਾ ਨੂੰ ਭਰਾ ਨਾਲ ਰੋਣਾ। ਚੰਗਾ ਲੱਗਿਆ ਤੁਹਾਨੂੰ ਤੁਹਾਡੇ ਦੇਸ਼ ਬੋਲਦਾ ਹੈ, ਤੁਸੀਂ ਉਹ ਦੇਸ਼ ਬੋਲਦੇ ਹੋ, ਤੁਸੀਂ ਮਨੁੱਖਤਾ ਦੇ ਦੁਸ਼ਮਣ ਹੋ, ਮਨੁੱਖਤਾ ਤਾਂ ਤੁਹਾਨੂੰ ਹੈ, ਲੋਕਾਂ ਨੂੰ ਲੋਕਾਂ ਦੇ ਕੰਧੇ ਤੇ ਚੜ੍ਹ ਕੇ ਆਏ ਹੋ ਤੁਸੀਂ। ਹਾਂ ਬਿਲਕੁਲ, ਜਿਹਦੇ ਕੰਧੇ ਤੇ ਚੜ੍ਹ ਕੇ ਆਏ ਹੋ ਤੁਸੀਂ ਨਜ਼ਰ ਰਹੇ ਹੋ, ਤੁਹਾਡੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਚੰਗੇ ਆ, ਉਹ ਸੱਚ ਨੂੰ ਸੱਚ ਕਹਿ ਰਿਹਾ ਪਰ ਜਿੱਦਕ ਬਚੀ ਹੋਈ ਆ। ਠੀਕ ਹੈ ਠੀਕ ਹੈ, ਅੰਦੋਲਨ ਤੋਂ ਤੁਸੀਂ ਆਏ ਹੋ, ਠੀਕ ਹੈ ਮੈਂ ਸੁਣਵਾਰੇ ਸੋ ਸੁਣੇ ਸੋ ਅੰਦੋਲਨ ਕੀਤਾ ਹੈਗਾ, ਚਾਹੇ ਉਹ ਤੁਸੀਂ ਉਨਾਵ ਕੇਸ ਨੂੰ ਨਾਲ ਲੈ ਕੇ ਚੱਲੋ, ਨਿਰਭਯਾ ਕਾਂਡ ਜਦੋਂ ਹੋਇਆ ਸੀ ਉਦੋਂ ਵੀ ਅੰਦੋਲਨ ਕੀਤਾ ਸੀ, ਤੁਸੀਂ ਉਸ ਅੰਦੋਲਨ ਦੇ ਗਵਾਹ ਰਹੇ ਉਹਨਾਂ ਚੀਜ਼ਾਂ ਦੇ। ਹੁਣ ਜਿਹੜੇ ਇਹੋ ਜਿਹੇ ਸੰਘਰਸ਼ ਹੋ ਰਿਹਾ ਉਹਨਾਂ ਵਿੱਚ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਖੁੱਲ੍ਹ ਕੇ ਕਿਉਂ ਨਹੀਂ ਵਿਚਰ ਪਾ ਰਹੀ? ਇਹ ਸਿਰਫ ਹੁਣ ਤੱਕ ਦੀ ਮਜਬੂਰੀ ਹੈ ਇਲੈਕਸ਼ਨ ਤੱਕ ਜਾਂ ਉਦੋਂ ਬਾਅਦ ਵੀ ਇਹੋ ਜਿਹੀ ਮਜਬੂਰੀ ਰਹੂਗੀ? ਅਸਲ 'ਚ ਇਲੈਕਸ਼ਨ ਦੇ ਵਿੱਚ ਮਜਬੂਰੀ ਕਿਸੇ ਵੀ ਪਾਰਟੀ ਦੀ ਉਦੋਂ ਬਣਦੀ ਹੈ ਜਦੋਂ ਅਸਲ ਉਹ ਆਪਦੇ ਕਿਸੇ ਮੁੱਦਿਆਂ 'ਤੇ ਸਿਧਾਂਤ 'ਤੇ ਖੜੀ ਨਹੀਂ ਹੁੰਦੀ।
आम आदमी पार्टी अंदोलन की पार्टी रही है, ये गल ठीक है तो हम नहीं कर रही। ये भी ठीक है 75 के जे पी मूवमेंट के जी जनसंघ से जनता पार्टी के आई वो सारे जो भारतीय जनता पार्टी है ये भी अंदोलन के भी उस विचार खरे नहीं उतरे। इस करके दोवें गलां दोवें पासे जा रहे। हाँ दूजी गल मैं कहना चाहना, तीन गल्लां ने जिहड़ी दोवें पार्टियां स्वीकार नहीं कर रही, डाइवर्सिटी, सैकुलरिज्म, डेमोक्रेसी के हक के दोवें पार्टियां नहीं खड़ी हो रही। एक अटैक कर रही है, दूजी चुप होकर बैठी है। बीजेपी अटैक कर रही है सैकुलरिज्म ते डाइवर्सिटी। चुप होना भी मैं तो यह पढ़िया है कि वो नाल समर्थन है डेमोक्रेसी के। तीन हाँ मैं गल पूरी करना सर, मैं गल मैं जो पढ़िया सगड़ा सर, मैं तो आधी आधी पढ़ाई मैं नहीं कहा, उन्हें अलेओ कह रहे, मैं आखिर चुकाऊंगा ना। सिंपल एंड स्पष्ट। एक मिनट सर, एक मिनट। हाँ बोलो। ये तिना ते दोवें पार्टियां इकट्ठियां ने, बीजेपी सिद्धांत ते मन तो कम तो हर पासे समाज नूं वंडण वास्ते नफरत फैलाने का काम करती है, दिल्ली दे विच भी कर रही है। आम आदमी पार्टी जिहड़ा अड कर रही है, आम आदमी पार्टी विकास की गल कर रही है, जिन्ना उन्होंने किया उसकी गल कर रही है, तो उत्ते भी परख होनी चाहिए है, पर नाल नाल जिहड़ा उहदा अवसरवाद है वह भी कर रही है। इस करके जिहड़ा समाज बनता है उहदे विच विकास भी महत्वपूर्न है, सैकुलरिज्म, डेमोक्रेसी, कॉन्स्टिट्यूशन वैल्यूज भी महत्वपूर्ण है, सारिया ते ही चर्चा होकर नापण की गल है। ये जो वेखिए तो आम आदमी पार्टी एक पॉजिटिव आपकी गल कर रही है विकास की, बीजेपी जिनी कर रही है सारिया नैगेटिव कर रही है, बाकी आम आदमी पार्टी अवसरवाद नाल वो सारे नूं बराबर कर रही है। ठीक है, ये विडंबना हैगी दिल्ली की कि दोवें एक तरह के अंदोलन तो निकल के आई हैं पार्टियां, हुण आपके अतीत नूं भुल के रेजोल्यूशन होए इलेक्शन डिक्लेयर होने तो पहला सीएए के खिलाफ उत्थे रेजोल्यूशन पास नहीं होया। मैं सिर्फ यही करना कहना चाहना, तो मैं आम आदमी पार्टी बारे ज्यादा इस करके कह रहा कि मैनू बीजेपी तो कई साल तो शुरू तो जो बनी है मैंने कोई उम्मीद नहीं कि देश के हित कुछ करेगी। आम आदमी पार्टी तो लंबे समय तक असं उम्मीद करते रहे नाल रहे, सानू लगता है वो आम आदमी पार्टी जे सीए ते स्पष्ट पोजीशन नहीं लेंदी ते उन्होंने लोगों के जिन्होंने विश्वास किया उन्होंने सपने ब्रेक लेनी, ब्रेक जाने तो पहले एक सवाल जरूर करना चाहूंगा। तुहाडे एमपी ते तुहाडे कौंसलर तुहाडे कारपोरेशन वालों किते कोई काम मैनूं गिना दो जिहड़े दिल्ली दी जनता अगे तुसीं रख सकदे हो। कीता ही कोई नहीं। एक मिनट प्लीज, एक मिनट। देखिए जिन्ने काम उम्मीद रुके ने वो अरविंद केजरीवाल ने रोके, अरविंद केजरीवाल ने बीजेपी पार्टी विघटन पार्टी कर दी है जनता नु किन्ना किन्नी बुरी जनता ਕਿਹੜੇ ਮੁੱਦਿਆਂ ਤੇ ਜ਼ਿਕਰ ਕਰਦੀ ਹੈ ਤੇ ਕਿਹੜੇ ਮੁੱਦਿਆਂ ਜ਼ਿਕਰ ਕਰਨਾ ਚਾਹੁੰਦੀ ਹੈ ਸਿਆਸਤ ਨੂੰ ਬਖੂਬੀ ਪਤਾ ਹੈਗਾ। ਕੰਮ ਜੇ ਕੀਤੇ ਹੁੰਦੇ ਤਾਂ ਗਨਾ ਦਿੰਦੇ ਸਾਰੇ ਲੋਕ, ਪਰ ਕੰਮ ਗਨਾ ਨਹੀਂ ਸਕਦੇ ਕਿਉਂਕਿ ਸੈਂਸਸ ਮੇਰੇ ਕੋਲ ਪਿਆ, ਇਹਦੇ ਵਿੱਚ ਜਿਹੜਾ ਡਾਟਾ ਹੈਗਾ ਉਹ ਡਾਟਾ ਦੱਸਦਾ ਪਿਆ ਕਿ ਕਿੰਨੇ ਪਰਸੈਂਟ ਉੱਥੇ ਮੁਸਲਮਾਨ ਹੈ, ਕਿੰਨੇ ਪਰਸੈਂਟ ਸਿੱਖ ਹੈ, ਕਿੰਨੇ ਪਰਸੈਂਟ ਹਿੰਦੂ ਬਹੁ ਗਿਣਤੀ ਵਿੱਚ ਹੈਗੇ ਆ, ਹੋਰ ਭਾਈਚਾਰੇ ਕਿਹੜੇ ਹੈਗੇ ਆ, ਜੈਨ, ਕ੍ਰਿਸਚਨ, ਬੁੱਧਿਸਟ, ਇਹ ਸਾਰੇ ਭਾਈਚਾਰੇ ਉੱਥੇ ਹੈਗੇ ਆ। ਉਹ ਸਭ ਦੇ ਵਿਚਾਲੇ ਨੌਰਥ ਈਸਟ ਦੇ ਇਲਾਕੇ ਉੱਥੇ ਕੀ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਆ, ਪੂਰਵਾਂਚਲ ਦੇ ਲੋਕ ਉੱਥੇ ਕੀ ਭੂਮਿਕਾ ਨਿਭਾਉਂਦੇ ਹੈਗੇ ਆ, ਇਹ ਸਾਰੀ ਗਿਣਤੀ ਮਿਣਤੀ ਇਹਨਾਂ ਨੇ ਕਰ ਰੱਖੀ ਹੈਗੀ ਆ। ਮੁੱਦਿਆਂ ਦੀ ਗੱਲ ਨਹੀਂ ਹੋਵੇਗੀ, ਦਿੱਲੀ ਦਾ ਦੰਗਲ ਸੱਚ ਚੁੱਕਿਆ। ਬ੍ਰੇਕ ਤੋਂ ਵਾਪਸ ਆ ਕੇ ਆਖਰੀ ਹਿੱਸੇ ਵਿੱਚ ਹੋਵਾਂਗੇ, ਕੋਈ ਸਵਾਲ ਹੋਰ ਹੋਣਗੇ ਜ਼ਰੂਰ। ਸਵਾਲ ਵੱਡਾ ਇੱਕੋ ਪੁੱਛ ਰਿਹਾ ਸੀ, ਵੱਡਾ ਸਵਾਲ ਇਹ ਪੁੱਛ ਰਿਹਾ ਦਿੱਲੀ ਦਾ ਸਿਆਸੀ ਦੰਗਲ ਦੇਸ਼ ਦੀ ਸਿਆਸਤ ਨੂੰ ਕੀ ਦਿਸ਼ਾ ਦੇਵੇਗਾ। ਸੰਗੜਾ ਸਾਹਿਬ ਕੀ ਕਹਿਣਾ ਚਾਹ ਰਹੇ ਤੁਸੀਂ? ਦੇਖੋ ਮੈਂ ਇਹ ਕਹਿਣਾ ਚਾਹੁੰਦਾ ਹਾਂ ਵੀ ਦੇਖੋ ਉੱਥੇ ਇਨਫਲੇਮੇਬਲ ਗੈਸ ਫੈਲਾ ਰਹੀ ਹੈ ਨਫ਼ਰਤ ਦੀ ਬੀਜੇਪੀ, ਮਤਲਬ ਇਹ ਫਿਰ ਸਾਨੂੰ ਵਾਰ ਵਾਰ ਇਹ ਕਿਹਾ ਜਾ ਰਿਹਾ ਵੀ ਤੁਸੀਂ ਤੀਲੀ ਕਿਉਂ ਨਹੀਂ ਲਾਉਂਦੇ? ਨੋ, ਵੀ ਵਿਲ ਨੋਟ ਡੂ ਦੈਟ। ਅਸੀਂ ਲੋਕਾਂ ਲਈ ਹਾਂ, ਲੋਕਾਂ ਦੇ ਕੰਮਾਂ ਲਈ ਹਾਂ। ਦੇਖੋ 7-8 ਦਿਨ ਰਹਿ ਗਏ ਆ, 7-8 ਦਿਨ ਦੇ ਵਿੱਚ ਵਿੱਚ ਚੋਣਾਂ ਦਾ ਟਾਈਮ ਹੈ,
ਚੋਣਾਂ ਦੇ ਟਾਈਮ ਤੇ ਅਸੀਂ ਆਪਣੇ ਕੰਮ ਦੱਸੀ ਦੇ, ਕਾਰਗੁਜ਼ਾਰੀ ਦੱਸੀ ਦੇ, ਆਪਣਾ ਰਿਪੋਰਟ ਕਾਰਡ ਦੱਸੀ ਦਾ ਆ, ਅਸੀਂ ਉਹ ਦੱਸ ਰਹੇ ਹਾਂ। ਇੱਕ ਮਿੰਟ ਵਿੱਚ ਨਾ ਬੋਲੋ, ਤੁਸੀਂ ਮੈਨੂੰ ਬੋਲਣਾ ਨਹੀਂ ਦਿੱਤਾ ਸਾਰੀ ਡਿਬੇਟ ਦੇ ਨਾਲ। ਅਸੀਂ ਇਹ ਦਾਅਵਾ ਕਰਦੇ ਹਾਂ ਕਿ ਜੋ ਦਿੱਲੀ 'ਚ ਅਰਵਿੰਦ ਕੇਜਰੀਵਾਲ ਸਾਹਿਬ ਨੇ ਕੰਮ ਕੀਤੇ ਆ, ਇੰਡੀਆ 'ਚ ਕੋਈ ਵੀ ਮੁੱਖ ਮੰਤਰੀ ਇੰਨੇ ਨਹੀਂ ਕਰ ਸਕਿਆ। ਅਸੀਂ ਰਿਪੋਰਟ ਕਾਰਡ ਲੈ ਕੇ ਜਾ ਰਹੇ, ਕਲੀਅਰ ਕੱਟ ਲੋਕਾਂ ਨੂੰ ਕਿਹਾ ਆਹ ਸਾਡੇ ਕੰਮ ਹੈ, ਜੇ ਮਨਜ਼ੂਰ ਆ ਵੋਟ ਪਾ ਦਿਓ, ਨਹੀਂ ਤਾਂ ਬੀਜੇਪੀ ਨੂੰ ਪਾ ਦਿਓ, ਬੀਜੇਪੀ ਨੂੰ ਪਾ ਦਿਓ। ਨਹੀਂ ਤਾਂ ਅਸੀਂ ਕਹਤਾ ਸਪਸ਼ਟ, ਕਾਂਗਰਸ ਨੂੰ ਕਿਉਂ ਨਹੀਂ ਕਰ ਰਹੇ, ਬੀਜੇਪੀ ਨੂੰ ਕਿਉਂ ਕਰ ਰਹੇ, ਫਿਰਕੂ ਨਫ਼ਰਤ, ਕਾਂਗਰਸ ਨੂੰ ਕਿਉਂ ਨਹੀਂ ਕਰ ਰਹੇ, ਬੀਜੇਪੀ ਨੂੰ ਕਿਉਂ ਕਰ ਰਹੇ, ਕਾਂਗਰਸ ਤੁਹਾਡੇ ਨਾਲ ਹੀ ਆ, ਕਾਂਗਰਸ ਤਾਂ ਬਾਹਰ ਹੀ ਨਿਕਲ ਗਈ ਆ, ਕਾਂਗਰਸ ਆਊਟ ਹੋ ਗਈ ਆ। ਅੱਛਾ ਮੈਨੂੰ ਇੱਕ ਕਿਉਂਕਿ ਬੀਜੇਪੀ ਨਫ਼ਰਤ ਫੈਲਾ ਰਹੀ ਆ, ਅਸੀਂ ਉਹਦੇ ਟ੍ਰੈਫਿਕ ਕਿਉਂ ਫਸੀਏ, ਕਿਉਂ ਫਸੀਏ ਅਸੀਂ, ਕਿਉਂ ਲੋਕਾਂ ਦੀ ਭਰਾ ਮਾਰ ਲੜਾਈ ਕਰਾਈਏ। ਪਿਛਲੇ ਡੇਢ ਦੋ ਸਾਲ ਤੋਂ ਅਰਵਿੰਦ ਕੇਜਰੀਵਾਲ ਜਿਸ ਤਰੀਕੇ ਨਾਲ ਮਿਸਟਰ ਮੋਦੀ 'ਤੇ ਹਮਲਾ ਬੋਲਦੇ ਸੀਗੇ, ਉਹਨਾਂ ਦੇ ਖਿਲਾਫ਼ ਜਾ ਕੇ ਚੋਣ ਲੜਨ ਦੇ ਦਾਅਵੇ ਕਰਦੇ ਸੀਗੇ, ਸਭ ਕੁਛ ਉਹਨਾਂ ਨੇ ਕੀਤਾ, ਹੁਣ ਡੇਢ ਦੋ ਸਾਲ ਤੋਂ ਕੇਜਰੀਵਾਲ ਸਾਹਿਬ ਨੇ ਆਪਣੀ ਰਣਨੀਤੀ ਵਿੱਚ ਕੋਈ ਬਦਲਾਅ ਕੀਤਾ? ਨਹੀਂ, ਬਦਲਾਅ ਨਹੀਂ ਕੀਤਾ, ਕਿਉਂਕਿ ਮੋਦੀ ਸਾਹਿਬ ਆਪ ਪਿੱਛੇ ਹਟ ਗਏ ਆ, ਕਿਉਂਕਿ ਹਾਰਨ ਦੇ ਚਾਂਸ ਹੈਗੇ ਆ ਅਤੇ ਪ੍ਰਧਾਨ ਮੰਤਰੀ ਦਫ਼ਤਰ ਦੀ ਬਦਨਾਮੀ ਹੋਏਗੀ। ਉਹਨਾਂ ਨੇ ਅਮਿਤ ਸ਼ਾਹ ਜੀ ਨੂੰ ਮੂਹਰੇ ਕਰਤਾ, ਸਾਡੀ ਕੋਈ ਨਿੱਜੀ ਵੈਰ ਥੋੜ੍ਹੀ ਹੈ ਕਿਸੇ ਨਾਲ, ਨਿੱਜੀ ਵੈਰ ਥੋੜ੍ਹੀ ਹੈ ਕਿਸੇ ਨਾਲ, ਸਾਡਾ ਕੋਈ ਕਿਸੇ ਨਾਲ ਨਿੱਜੀ ਵੈਰ ਨਹੀਂ ਹੈ। ਅਮਿਤ ਸ਼ਾਹ ਜੀ ਉੱਥੇ ਮੁਹਿੰਮ ਚਲਾ ਰਹੇ ਨੇ, ਉਹ ਵੀ ਗ੍ਰਹਿ ਮੰਤਰੀ ਨੇ, ਮਤਲਬ ਬੜੇ ਟੌਪ ਦੇ ਲੀਡਰ ਨੇ, ਬੜੇ ਕੰਮ ਕੀਤੇ ਸੰਗੜਾ ਸਾਹਿਬ, ਬੜੇ ਕੰਮ ਕੀਤੇ ਉੱਥੇ। ਹਾਂਜੀ ਬਿਲਕੁਲ, ਦਿੱਲੀ ਜਨਤਾ ਵਿੱਚ ਲੈ ਕੇ ਵੀ ਜਾ ਰਹੇ ਹੋ। ਹਾਂਜੀ, ਫਿਰ ਵੀ ਤੁਹਾਨੂੰ ਪ੍ਰਸ਼ਾਂਤ ਕਿਸ਼ੋਰ ਦੀ ਲੋੜ ਪੈ ਗਈ? ਨਹੀਂ, ਦੇਖੋ ਜੇ ਕੋਈ ਹੈਲਪ ਸਾਨੂੰ ਦਿੰਦਾ ਆ ਰਣਨੀਤੀ ਦੇ ਵਿੱਚ, ਇਹ ਸਮਝ ਕੇ ਵੀ ਪਾਰਟੀ ਚੰਗੀ ਹੈ, ਤੇ ਦੇਖੋ ਇਲੈਕਸ਼ਨ ਲਈ ਰਣਨੀਤੀ ਦੀ ਤਾਂ ਲੋੜ ਹੈਗੀ ਆ। ਕੋਈ ਵੀ ਅਸੀਂ ਲੜਾਈ ਸਾਡੀ ਪਤਾ ਕਿਹਦੇ ਨਾਲ ਆ? ਲੜਾਈ ਸਾਡੀ ਭਾਰਤੀ ਜਨਤਾ ਪਾਰਟੀ ਨਾਲ ਆ, ਜਿਹਨਾਂ ਦਾ ਪ੍ਰਧਾਨ ਮੰਤਰੀ ਹੈ। ਸਾਡੀ ਲੜਾਈ ਜਿਹੜੀ ਸੈਂਟਰ ਗੌਰਮੈਂਟ ਦੇ ਨਾਲ ਆ, ਇੱਕ ਤਰ੍ਹਾਂ ਨਾਲ ਇੱਕ ਪਾਸੇ ਸੈਂਟਰ ਗੌਰਮੈਂਟ, ਸਾਰੇ ਰਿਸੋਰਸ, ਪੰਜ ਪੰਜ ਮੰਤਰੀ ਇੱਕ ਇੱਕ ਉਹਦੇ ਵਿੱਚ ਕੰਸਟੀਚੁਐਂਸੀ 'ਚ ਹਰ ਥਾਂ ਤੋਂ ਆ ਰਹੇ ਆ। ਮਤਲਬ ਤੁਸੀਂ ਜਿਵੇਂ ਗਿਣਤੀ ਦੱਸਣ ਲੱਗ ਜਾਣਾ ਕਿੱਥੇ ਕਿੱਥੇ ਆ, ਅਸੀਂ ਸਾਡੇ ਕੋਲ ਕਿੰਨੇ ਬੰਦੇ ਆ, ਗਿਣਤੀ ਦੇ ਬੰਦੇ ਆ, ਸਧਾਰਨ ਬੰਦੇ ਆ, ਚੱਪਲਾਂ ਪਾਉਣ ਵਾਲੇ ਬੰਦੇ ਆ। ਸੋਨਾਰੇ ਸਾਹਿਬ, ਕੇਜਰੀਵਾਲ ਸਾਹਿਬ ਕਹਿੰਦੇ ਆ ਵੀ ਤੁਸੀਂ ਬਾਹਰੋਂ ਬੰਦੇ ਲੈ ਕੇ ਆਓ ਦਿੱਲੀ ਦੇ ਵਿੱਚ, 70 ਤੁਹਾਡੇ ਮੰਤਰੀ ਉੱਥੇ ਲੱਗੇ ਹੋਏ ਆ, ਉੱਥੇ ਉਹਨਾਂ ਪ੍ਰਚਾਰ ਕਰਨ ਦੇ ਵਿੱਚ ਤੁਹਾਡੇ ਸਾਰੇ ਮੈਂਬਰ ਪਾਰਲੀਮੈਂਟ ਉੱਥੇ ਲੱਗੇ ਹੋਏ ਆ, ਅਰਵਿੰਦ ਕੇਜਰੀਵਾਲ ਇੰਨੇ ਵੱਡੇ ਹੋ ਗਿਆ ਕਿ ਤੁਹਾਨੂੰ ਸਾਰੀ ਫੌਜ ਉੱਥੇ ਤਾਰਨੀ ਪੈ ਗਈ? ਨਾ, ਬਿਲਕੁਲ ਕਿਸੇ ਅਰਵਿੰਦ ਕੇਜਰੀਵਾਲ ਨੂੰ ਤਾਂ ਜੋ ਸਾਡਾ ਯੂਥ ਵਿੰਗ ਦਾ ਪ੍ਰਧਾਨ ਉਹਦੇ ਅਗੇਂਸਟ ਖੜਾ ਹੈ, ਉਹੀ ਪਲਟੀ ਮਾਰ ਦੇਊਗਾ। ਸਾਰੇ ਕਹਿ ਰਹੇ ਆ ਤੁਸੀਂ ਗਿਫਟ ਕਰਤੀ ਅਰਵਿੰਦ ਕੇਜਰੀਵਾਲ ਨੂੰ ਸੀਟ? ਨਹੀਂ, ਅਰਵਿੰਦ ਕੇਜਰੀਵਾਲ ਖੁਦ ਕਹਿ ਰਿਹਾ ਹੈ ਕਿ ਮੈਂ ਉਹਨੂੰ ਲਾਈਟ ਨਹੀਂ ਦੇ ਰਿਹਾ, ਮੈਂ ਉਹਨਾਂ ਨਾਲ ਡਰਿਆ ਹੋਇਆ ਪੂਰੀ ਤਰ੍ਹਾਂ ਸੇ ਇਲੈਕਸ਼ਨ ਤੇ। ਮੰਨ ਗਏ ਸੀ, ਮਨਾਤਾ ਤੁਸੀਂ ਡਰਦੀ ਸਿਆਸਤ ਦਾ, ਤੁਹਾਡੇ ਟੀਵੀ ਤੇ ਬਣ ਲੈ। ਹੁਣ ਜਿਹੜੇ ਸਾਡੀ ਪਾਰਟੀ ਕਿੱਥੇ, ਆਮ ਪਾਰਟੀ ਸਾਡੀ ਪਾਰਟੀ ਨਾਲ ਮੁਕਾਬਲਾ, ਆਪਣੇ ਕੋਲ ਤਾਂ 11 ਸਾਡੇ ਕੋਲ ਇੰਨੇ ਸਾਰੇ ਮੁੱਖ ਮੰਤਰੀ ਨੇ, ਇੰਨੇ ਸਾਰੇ MP ਨੇ, ਜਦੋਂ ਇਲੈਕਸ਼ਨ ਹੁੰਦਾ ਸਾਰੇ ਅਸੀਂ ਇੱਕ ਕਾਰਜਕਰਤਾ, ਇਹਨਾਂ ਕੋਲ ਕਾਰਜਕਰਤਾ ਹੀ ਨਹੀਂ ਹੈ। ਕਿੰਨੀਆਂ ਸੀਟਾਂ ਲੈ ਜਾਓਗੇ ਉੱਥੇ? ਉੱਥੇ ਅਸੀਂ ਸਰਕਾਰ ਬਣਾਵਾਂਗੇ, ਕਿੰਨੀਆਂ ਸੀਟਾਂ ਲੈ ਜਾਓਗੇ? ਅਭੀ ਦੇਖੇ ਸੀਟਾਂ ਤਾਂ ਆਉਣ ਦੇ ਟਾਈਮ ਦੱਸ ਦਾਂਗੇ, ਬਟ ਸਰਕਾਰ ਸਾਡੀ ਬਣੂਗੀ। ਅਰਵਿੰਦ ਕੇਜਰੀਵਾਲ ਕਹਿੰਦੇ ਸਾਡਾ ਨਾਰਾ 67 ਪਾਰ, ਤੁਹਾਡਾ ਨਾਰਾ 3 ਪਾਰ। ਨਾ, ਮੈਂ ਦੇਖੀਏ, ਇਹ ਤਾਂ ਜਿਹੜੇ ਮੁਗਾਲ ਤੇ ਵਿੱਚ ਰਹਿ ਰਹੇ ਨੇ, ਆਉਣ ਵਾਲਾ 8 ਤਾਰੀਖ ਨੂੰ ਪਤਾ ਚੱਲ ਜਾਊਗਾ ਸਾਰਾ ਦਾ ਸਾਰਾ। ਇਹਨਾਂ ਦੇ ਰਸਮਜੀਤ ਸਿੰਘ, ਇੱਕ ਸਵਾਲ, 11 ਤਾਰੀਖ ਨੂੰ ਇਹਨਾਂ ਨੂੰ ਵੀ ਬੁਲਾ ਲਓ, ਮੈਨੂੰ ਵੀ ਬੁਲਾ ਲਓ, ਤੁਹਾਨੂੰ ਜ਼ਰੂਰ ਸਦੂਗਾ। ਰਸਮਜੀਤ ਸਿੰਘ, ਇੱਕ ਸਵਾਲ ਹੈਗਾ, ਵੈਸੇ ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਧਰਮ ਵਾਲੀ ਸਿਆਸਤ 'ਤੇ ਡਿਬੇਟ ਨਾ ਹੋਵੇ ਜ਼ਿਆਦਾ, ਪਰ ਜੇ ਡਿਬੇਟ ਹੋ ਰਹੀ ਹੈ ਤਾਂ ਸਵਾਲ 1984 ਸਿੱਖ ਨਸਲਕੁਸ਼ੀ ਦਾ ਵੀ ਹੈਗਾ, ਸਵਾਲ ਸ਼੍ਰੋਮਣੀ ਅਕਾਲੀ ਦਲ ਅਤੇ ਭਾਜਪਾ ਦੀ ਤਰੇੜ ਦਾ ਵੀ ਹੈਗਾ, ਸਵਾਲ ਘੱਟ ਗਿਣਤੀ ਮੁਸਲਮਾਨਾਂ ਦਾ ਜ਼ਿਕਰ ਹੋ ਰਿਹਾ ਸ਼ਾਹੀਨ ਬਾਗ ਦੇ ਜ਼ਰੀਏ, ਅਤੇ ਘੱਟ ਗਿਣਤੀ ਸਿੱਖਾਂ ਦਾ ਵੀ ਜ਼ਿਕਰ ਹੋਣਾ ਚਾਹੀਦਾ। ਘੱਟ ਗਿਣਤੀ ਸਿੱਖ ਹੈ ਜਿਹੜੇ, ਹੁਣ ਕਿੱਥੇ ਖੜੇ ਆ ਉੱਥੇ ਦਿੱਲੀ ਦੇ ਵਿੱਚ? ਮੈਨੂੰ ਲੱਗਦਾ ਕਿ ਕੁਛ ਤਾਂ ਨਾਲ ਜ਼ਰੂਰ ਹੋਣਗੇ, ਕਿਉਂਕਿ ਜਿਹੜੇ ਅਕਾਲੀਆਂ ਦੇ ਆਪ ਜਿਹੜੇ ਟਿਕਟ ਉੱਥੇ BJP ਦੀ ਲੈ ਕੇ ਜਿੱਤੇ ਆ ਅਤੇ ਰੋਜ਼ ਟਾਰਾਂ ਮਾਰਦੇ ਆ, ਉਹ ਕੁਛ ਨਾ ਕੁਛ ਤਾਂ ਉੱਧਰ ਨੂੰ ਧਿਆਨ ਰੱਖਣਗੇ। ਪਰ ਜਿਹੜੇ ਸਿੱਖ ਉਹਨਾਂ ਵਿੱਚ ਵਖਰੇਵੇਂ, ਉਹਨਾਂ ਵਿੱਚ ਵਖਰੇਵੇਂ ਹੈਗੇ ਆ, ਉੱਥੋਂ ਦੇ ਆਮ ਸਿੱਖਾਂ ਨੂੰ ਸਮਝ ਨਹੀਂ ਆ ਰਿਹਾ ਉਹ ਕਿੱਧਰ ਜਾਣ। ਮੈਂ ਇਹੀ ਗੱਲ ਕਹਿ ਰਿਹਾ ਕਿ ਆਮ ਸਿੱਖ, ਆਮ ਸਿੱਖ ਜਿਹੜੇ ਆ, ਮੇਰਾ ਖਿਆਲ ਹੈ ਕਿ ਉਹ ਘੱਟੋ ਘੱਟ BJP ਵੱਲ ਤਾਂ ਬਹੁਤਾ ਨਹੀਂ ਜਾਣਗੇ। ਇਹ ਇਹਦੇ 'ਚ ਤਾਂ ਸਾਫ਼ ਹੈਗਾ, ਉਹਦਾ ਕਾਰਨ ਹੈ ਕਿ ਕਸ਼ਮੀਰ ਨੂੰ ਜੋ ਰਿਸਪੋਂਸ ਪੰਜਾਬ ਦੇ ਵਿੱਚੋਂ ਮਿਲਿਆ ਹੋਰ ਕਿਤੇ ਨਹੀਂ ਮਿਲਿਆ, ਤੁਸੀਂ ਜਾਣਦੇ ਆ। ਜਨਰਲ ਸਿੰਪਤੀ, ਅੱਜ ਵੀ ਹਰਪ੍ਰੀਤ ਸਿੰਘ ਸਾਡੇ ਅਕਾਲ ਤਖਤ ਦੇ ਜਥੇਦਾਰ ਦਾ ਬਿਆਨ ਆਇਆ, ਔਰ ਅੰਦਰੋਂ ਇਹ ਸਾਡੇ ਜਿਹੜੇ ਭਾਈ ਸੁਖਬੀਰ ਸਿੰਘ ਬਾਦਲ ਜੀ ਹੋਣੀ ਹੈਗੇ ਆ, ਇਹ ਅੰਦਰੋਂ ਇਹਨਾਂ ਨੇ ਹਰਿਆਣੇ ਵਾਂਗੂ ਬੜਕ ਮਾਰ ਕੇ ਨਹੀਂ ਕਿਹਾ ਕਿ ਅਸੀਂ ਤੁਹਾਨੂੰ ਖੂੰਜੇ ਲਾ ਦਿਆਂਗੇ, ਪਰ ਅੰਦਰੋਂ ਇਹ ਆਪਣੇ ਸਾਰੇ ਕਾਡਰ ਨੂੰ ਕਹਿਣਗੇ ਕਿ ਘੱਟੋ ਘੱਟ ਹੋਰ ਜਿੱਥੇ ਮਰਜ਼ੀ ਵੋਟ ਪਾ ਦਿਓ, BJP ਨੂੰ ਨਾ ਵੋਟ ਪਾਓ। ਤੁਹਾਡਾ ਇਸ਼ਾਰਾ ਆਮ ਆਦਮੀ ਪਾਰਟੀ ਵੱਲ ਕਿਹਨੂੰ ਪਾ ਦੇਣਗੇ? ਕਾਰਨ ਹੈ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜੀ ਅੰਦਰ ਖਾਤੇ ਵੀ ਕਹਿੰਦਾ, ਤਾਂ ਇਹ ਤਾਂ ਕਹਿ ਨਹੀਂ ਸਕਦਾ ਕਾਂਗਰਸ ਨੂੰ ਵੋਟ ਪਾ ਦਿਓ। ਹਾਂ ਬਿਲਕੁਲ, ਫਿਰ ਜਾਊਗੀ ਤਾਂ ਉੱਥੇ ਹੀ, ਅਲਟੀਮੇਟਲੀ ਉੱਥੇ ਹੀ ਜਾਊਗੀ, ਅਲਟੀਮੇਟਲੀ ਉੱਥੇ ਜਾਊਗੀ, ਜ਼ਿਆਦਾ ਚਾਂਸ। ਸਫਰੇ ਅਕਾਲੀ ਆ ਜਿਹੜਾ, ਉਹਦਾ ਝੁਕਾਅ ਜਿਹੜਾ ਕਹਿ ਰਹੇ BJP ਵੱਲ ਹੈ। ਕਿਹੜੇ
ਢੀਂਡ ਸਹਾਰਾ ਦਾ ਗਰੁੱਪ ਆ ਮਨਜੀਤ ਸਿੰਘ ਜੀ ਕੁਛ ਨਹੀਂ ਕੌਣ ਪੁੱਛਦਾ ਉਹਨਾਂ ਦੀਆਂ ਕੋਈ ਗੱਲਾਂ ਨਹੀਂ ਉਹ ਅਜੇ ਟਾਈਮ ਲੱਗੂਗਾ ਕੁਛ ਨਹੀਂ ਕੁਛ ਨਹੀਂ ਕੁਛ ਨਹੀਂ ਪਰ ਮੈਂ ਇੰਨੀ ਗੱਲ ਜ਼ਰੂਰ ਕਹਿਣੀ ਚਾਹੁੰਦਾ ਆ ਕਿ ਭਾਵੇਂ ਅਰਵਿੰਦ ਕੇਜਰੀਵਾਲ ਆ ਤੇ ਭਾਵੇਂ ਬੀਜੇਪੀ ਆ ਵੋਟ ਬੈਂਕ ਰਾਜਨੀਤੀ ਹੈਗੀ ਤੁਹਾਨੂੰ ਯਾਦ ਹੋਣਾ ਆ ਕਿ ਔਰਤਾਂ ਨੂੰ ਫ੍ਰੀ ਰਾਈਡ ਦੇਣਾ ਜਾਂ ਉੱਥੇ ਟਰਾਮ ਦੇ ਵਿੱਚ ਜਿਹੜੀ ਲੋਕਲ ਮੈਟਰੋ ਹੈਗੀ ਆ ਜਾਂ ਹੋਰ ਬੱਸਾਂ 'ਚ ਫ੍ਰੀ ਕਰਨਾ ਇਹ ਸਾਰਾ ਆਖਰੀ ਸਾਲ ਅਖੀਰਲੇ ਸਮੇਂ ਦੇ ਉੱਤੇ ਬਹੁਤ ਸਾਰੀਆਂ ਜਿਸ ਤਰ੍ਹਾਂ ਬਾਕੀ ਪਾਰਟੀਆਂ ਕਰਦੀਆਂ ਉਂਝ ਹੀ ਕਰਦੇ ਬੀਜੇਪੀ ਨੇ ਵੀ ਇਹਨਾਂ ਨੂੰ ਚੇਤਾ ਨਹੀਂ ਆ ਰਿਹਾ ਜਦੋਂ ਵਾਰ ਵਾਰ ਤੁਸੀਂ ਪੁੱਛ ਰਹੇ ਸੀ ਜਿਹੜੀਆਂ ਕਲੋਨੀਆਂ ਰੈਗੂਲਰਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਕਿ 40 ਲੱਖ ਲੋਕਾਂ ਨੂੰ ਰੋਜ਼ੀ ਕਰਾਂਗੇ ਉਹ ਅਜੇ ਹੋਣਾ ਨਹੀਂ ਹੈ ਉਹ ਕਈ ਵਾਰੀ ਹੋਈਆਂ ਜੀ ਪਹਿਲਾਂ ਵੀ ਕਈ ਵਾਰੀ ਅਨਾਉਂਸ ਹੋਇਆ ਇਸ ਕਰਕੇ ਦਿੱਲੀ ਨੂੰ ਜੇ ਅੱਗੇ ਵਧਾਉਣਾ ਦੇਸ਼ ਦੀ ਰਾਜਧਾਨੀ ਨੂੰ ਚਾਹੇ ਉਹ ਪ੍ਰਦੂਸ਼ਣ ਮੁਕਤ ਦੀ ਗੱਲ ਹੋਵੇ ਚਾਹੇ ਦਿੱਲੀ ਵਿੱਚ ਰੁਜ਼ਗਾਰ ਦੀ ਗੱਲ ਹੋਵੇ ਚਾਹੇ ਦਿੱਲੀ ਵਿੱਚ ਟਰਾਂਸਪੋਰਟੇਸ਼ਨ ਦੀ ਗੱਲ ਹੋਵੇ ਜਾਂ ਦਿੱਲੀ ਵਿੱਚ ਔਰਤਾਂ ਦੀ ਸੁਰੱਖਿਆ ਦੀ ਗੱਲ ਹੋਵੇ ਕਿਹੜਾ ਮੁੱਖ ਮੰਤਰੀ ਆ ਜਿਹੜਾ ਉਹ ਦਿੱਲੀ ਨੂੰ ਅੱਗੇ ਵਧਾ ਸਕਦਾ ਬੀਜੇਪੀ ਵੱਲੋਂ ਕਾਂਗਰਸ ਵੱਲੋਂ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਅੱਜ ਦਿੱਲੀ ਦੀ ਜਨਤਾ ਦੀ ਜਿਹੜੀ ਆਵਾਜ਼ ਹੈ ਉਹ ਆਵਾਜ਼ ਕੀ ਹੈ ਵਿਕਾਸ ਜਿਹਦਾ ਆਮ ਆਦਮੀ ਪਾਰਟੀ ਕਲੇਮ ਕਰਦੀ ਹੈ ਕੁਛ ਹੱਦ ਤੱਕ ਜਾਇਜ਼ ਹੈ ਬਾਕੀ ਪ੍ਰਚਾਰ ਵੀ ਹੈ ਨਾਲ ਜਿਵੇਂ ਪਹਿਲਾਂ ਤੁਹਾਨੂੰ ਦੱਸਿਆ ਡਾਇਵਰਸਿਟੀ ਦੀ ਉੱਥੇ ਇੱਜ਼ਤ ਕੀਤੀ ਜਾਵੇ ਉਹਨੂੰ ਸਪੇਸ ਦਿੱਤਾ ਜਾਵੇ ਸੈਕੂਲਰਿਜ਼ਮ ਬਚਾਇਆ ਜਾਵੇ ਸੰਪਰਦਾਇਕਤਾ ਨਾ ਫੈਲੇ ਕਿਹੜੀ ਪਾਰਟੀ ਦਾ ਮੁੱਖ ਮੰਤਰੀ ਦਿੱਲੀ ਨੂੰ ਅੱਗੇ ਵਧਾ ਸਕਦਾ ਮੈਂ ਦੱਸੂਗਾ ਸਰ ਬਹੁਤ ਸਿੰਪਲ ਸਵਾਲ ਹੈ ਕੈਂਡੀਡੇਟ ਹੀ ਇੱਕ ਹੈ ਸਰ ਐ ਨਹੀਂ ਕਰੋ ਮੈਨੂੰ ਪੂਰਾ ਜਵਾਬ ਦੋ ਸੈਂਟੈਂਸ ਦੇ ਵਿੱਚ ਹੈ ਉਹ ਦੇ ਲੈਣ ਦਿਓ ਹਾਂ ਹੈ ਨਾ ਸਵਾਲ ਤੰਗ ਕਰਨ ਵਾਲਾ ਤਾਂ ਨਹੀਂ ਹੈ ਨਾ ਨਾ ਕਿਤੇ ਨਹੀਂ ਸਭ ਤੋਂ ਆਸਾਨ ਸਵਾਲ ਹੀ ਹੈ ਹਾਂ ਜਿਹੜਾ ਕੈਂਡੀਡੇਟ ਜਿਹੜੀ ਪਾਰਟੀ ਤੇ ਜਿਹੜਾ ਉਮੀਦਵਾਰ ਇਹਨਾਂ ਸਵਾਲਾਂ ਤੇ ਜਿਹੜੀ ਦਿੱਲੀ ਦੀ ਜਨਤਾ ਸ਼ਾਹੀਨ ਬਾਗ ਤੋਂ ਲੈ ਕੇ 7 ਥਾਂ ਤੇ ਖੜੀ ਹੈ ਤੁਰਕਮਨ ਗੇਟ ਤੋਂ ਲੈ ਕੇ ਤੇ ਕਿੱਥੇ ਕਿੱਥੇ ਲੋਕੀ ਬੈਠੇ ਨੇ ਇਹ ਦਿੱਲੀ ਦੀ ਜਨਤਾ ਦੀ ਜਿਹੜੀ ਆਵਾਜ਼ ਹੈ ਜਿਹੜਾ ਮੁੱਖ ਮੰਤਰੀ ਪਾਰਟੀ ਤੇ ਜਿਹੜੇ ਲੀਡਰ ਉਹਨਾਂ ਨੂੰ ਰਿਸਪੋਂਡ ਕਰਨਗੇ ਉਹਨੂੰ ਜਨਤਾ ਬਣਾਏਗੀ ਤੇ ਉਹਨੂੰ ਵੀ ਬਣਨਾ ਚਾਹੀਦਾ ਜਿਹੜਾ ਜਨਤਾ ਦੀ ਅੱਖਾਂ ਦੀ ਜਨਤਾ ਦੀ ਆਵਾਜ਼ ਦੀ ਸ਼ਰਮ ਕਰਦਾ ਉਹ ਹੀ ਮੁੱਖ ਮੰਤਰੀ ਦੇ ਕਾਬਿਲ ਹੈ ਹਲੇ ਤੱਕ ਜਿਹੜੀ ਗੱਲ ਹੈ ਜਿਹਦੀ ਮੈਂ ਵਾਰ ਵਾਰ ਕਹਿ ਰਿਹਾ ਜਨਤਾ ਦੀ ਆਵਾਜ਼ ਸੁਣ ਕੇ ਕੋਈ ਪਾਰਟੀ ਜਵਾਬ ਨਹੀਂ ਦੇ ਰਹੀ ਉਹਦੇ ਵਿੱਚ ਖਤਰਨਾਕ ਗੱਲ ਜਿਹੜੀ ਹੋ ਰਹੀ ਹੈ ਮਹਾਰਾਸ਼ਟਰ ਝਾਰਖੰਡ ਹਾਰਨ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੇਸ਼ ਦੇ ਵਿੱਚ ਚੱਲ ਰਹੇ ਅੰਦੋਲਨ ਤੋਂ ਘਬਰਾਈ ਹੋਈ ਨਫ਼ਰਤ ਦਾ ਬਿਲਕੁਲ ਖੁੱਲ੍ਹਮ ਖੁੱਲ੍ਹਾ ਪ੍ਰਚਾਰ ਕਰਨ 'ਤੇ ਲੱਗੀ ਹੋਈ ਹੈ ਇਹ ਸਭ ਤੋਂ ਖਤਰਨਾਕ ਗੱਲ ਹੈ ਦਿੱਲੀ ਦੇ ਜਿਹੜੇ ਮੁੱਦੇ ਗੌਣ ਹੋ ਗਏ ਨੇ CCTV ਕੈਮਰੇ ਦੀ ਗੱਲ ਹੈ ਅੱਜ ਤੱਕ ਹਮੇਸ਼ਾ ਅਸੀਂ ਸੁਣਿਆ ਕਿ ਇੰਨੇ ਲਾਣੇ ਸੀ ਦੇਖੋ ਜੀ ਉਹਨਾਂ ਨੇ ਲਾਏ ਨਹੀਂ ਉਹ ਕਹਿੰਦੇ ਅਸੀਂ ਲਾਤੇ ਇਹ ਕਦੇ ਚਰਚਾ ਨਹੀਂ ਹੁੰਦੀ ਕਿ ਵੀ CCTV ਕੈਮਰਾ ਲੋਕਾਂ ਦੀ ਰਾਈਟ ਟੂ ਪ੍ਰਾਈਵੇਸੀ ਦਾ ਕੀ ਕਰਦਾ ਹੈ ਜਿੱਥੇ ਬਹਿਸਾਂ ਖਤਮ ਹੋ ਜਾਣ ਉੱਥੇ ਮੁੱਖ ਮੰਤਰੀ ਤੁਸੀਂ A ਨੂੰ ਬਣਾ ਲਓ B ਨੂੰ ਬਣਾ ਲਓ C ਨੂੰ ਬਣਾ ਲਓ ਕਾਫੀ ਨਹੀਂ ਹੁੰਦਾ ਸਮਾਜ ਦੇ ਵਿੱਚ ਗੱਲ ਕੀਤੀ ਮੈਨੂੰ ਜਿਹੜਾ ਲੱਗਦਾ ਅਕਾਲੀ ਦਲ ਬਾਹਰ ਹੋ ਗਿਆ ਬੀਜੇਪੀ ਤੋਂ ਪਰ 370 ਦੇ ਜਿਵੇਂ ਮਨਜੀਤ ਜੀ ਨੇ ਕਿਹਾ ਮਾਈਨੋਰਿਟੀ ਦੀ ਸੁਰੱਖਿਆ ਸੈਕੂਲਰਿਜ਼ਮ ਸਵਾਲ ਤੇ ਮੈਜੋਰਟੇਰੀਅਨਿਜ਼ਮ ਜਿਹੜਾ ਬੀਜੇਪੀ ਫੈਲਾ ਰਹੀ ਹੈ ਉਹਦੇ ਖਿਲਾਫ ਸਿੱਖ ਹਮੇਸ਼ਾ ਖੜੇ ਰਹੇ ਨੇ ਉਹ ਇੱਕ ਭਾਵਨਾ ਹੈ ਜਿਹਨੂੰ ਮੱਦੇਨਜ਼ਰ ਰੱਖ ਕੇ ਪ੍ਰਮੁੱਖ ਰੱਖ ਕੇ ਵੋਟ ਕਰਨਗੇ ਚਲੋ ਪ੍ਰਸਾਦ ਜੀ ਲਾਸਟ ਮਿੰਟ ਚਾਹੀਦਾ ਮੇਰਾ ਕੇਂਦਰੀ ਮੁੱਦਿਆਂ ਤੇ ਦਿੱਲੀ ਦਾ ਦੰਗਾ ਲੜਿਆ ਜਾਵੇਗਾ ਜਾਂ ਦਿੱਲੀ ਦੇ ਖੇਤਰੀ ਮੁੱਦੇ ਹੋਣਗੇ ਦਿੱਲੀ ਦੇ ਖੇਤਰੀ ਮੁੱਦੇ ਤੇ ਤੁਸੀਂ ਥੋੜ੍ਹਾ ਜਿਹਾ ਐਲੈਬੋਰੇਟ ਕਰੋ ਕਹਿਣਾ ਕੀ ਚਾਹੁੰਦੇ ਆ ਕਿ ਦਿੱਲੀ ਦੇ ਲੋਕਲ ਇਸ਼ੂ ਆ ਉਹਨਾਂ ਤੇ ਇਲੈਕਸ਼ਨ ਹੋਵੇਗਾ ਜਾਂ ਕੇਂਦਰੀ ਮੁੱਦੇ ਤੇ ਲੋਕਲ ਵੀ ਹੈਗੇ ਇਸ਼ੂ ਨਹੀਂ ਹੈ ਇਲੈਕਸ਼ਨ ਤੇ ਇਲੈਕਸ਼ਨ ਆ ਉਹ ਸਿਰਫ ਵੋਟ ਬੈਂਕ ਦੇ ਵੋਟਾਂ ਲੈਣ ਲਈ ਕਿਵੇਂ ਜੋੜ ਤੋੜ ਹਰ ਕਿਸਮ ਦਾ ਮੁੱਦੇ ਉਭਾਰ ਕੇ ਲੋਕਾਂ 'ਚ ਪਰਸੈਪਸ਼ਨ ਕ੍ਰੀਏਟ ਕਰਕੇ ਵੋਟ ਲੈਣੀ ਹੈ ਜਿਹੜਾ ਤੁਹਾਡਾ ਵਾਰ ਵਾਰ ਸਵਾਲ ਸੀਗਾ ਨਾ ਕਿ ਆਈਡੀਅਲੀ ਕੌਣ ਵਧੀਆ ਬੰਦਾ ਹੋਊਗਾ ਉਹ ਅਜੇ ਉੱਥੇ ਪੈਦਾ ਨਹੀਂ ਹੋਇਆ ਜਿਹੜਾ ਕਿ ਉੱਥੇ ਚੀਫ ਮਿਨਿਸਟਰ ਬਣ ਕੇ ਉਹਨਾਂ ਦੇ ਸਾਰੇ ਸਮੁੱਚੇ ਵਿਕਾਸ ਦੀ ਗੱਲ ਕਰ ਸਕੇ ਠੀਕ ਹੈ ਮੈਂ ਬਹੁਤ ਧੰਨਵਾਦ ਕਰਦਾ ਅਰਵਿੰਦ ਕੇਜਰੀਵਾਲ ਤੋਂ ਬਿਨਾਂ ਚੋਇਸ ਹੀ ਨਹੀਂ ਠੀਕ ਹੈ ਸਰ ਤੁਹਾਡਾ ਬਹੁਤ ਧੰਨਵਾਦ ਤੁਹਾਡਾ ਉਹ ਆਮ ਆਦਮੀ ਪਾਰਟੀ ਕੋਲ ਚੋਇਸ ਨਹੀਂ ਹੈ ਦਿੱਲੀ ਕੋਲ ਨਹੀਂ ਹੈ ਸਵਾਲ ਉੱਥੇ ਚਿਹਰਿਆਂ ਦੀ ਸਿਆਸਤ ਹੋ ਰਹੀ ਹੈ ਸੁਨਾਰੇ ਸਾਹਿਬ ਤੁਹਾਡਾ ਬਹੁਤ ਧੰਨਵਾਦ ਰਾਜੀਵ ਦਾਰਾ ਤੁਹਾਡਾ ਬਹੁਤ ਧੰਨਵਾਦ ਅਸੀਂ ਸਵਾਲ ਕੀਤਾ ਸੀ ਦਿੱਲੀ ਦਾ ਸਿਆਸੀ ਦੰਗਲ ਦੇਸ਼ ਦੀ ਸਿਆਸਤ ਨੂੰ ਕੀ ਦਿਸ਼ਾ ਦੇਵੇਗਾ ਦਿੱਲੀ ਦਾ ਸਿਆਸੀ ਦੰਗਲ ਦਿੱਲੀ ਦੇ ਲੋਕ
उत्थों दे लोग बड़े सियाने है, दिल्ली का कल्चर है जिहड़ा अपने आप विच ये तय करता है कि वह बड़े पढ़े लिखे है, बड़े सियाने है, बड़ी सूझबूझ नाल वोटिंग करते हैं। वो ये तय करनगे, वो दिशा देणगे देश नूं कि वह किहड़े एजेंडे ते वोट पाउणा चाहुंदे है, देश नूं दस्सणगे कि देश किहड़े एजेंडे ते वोट पावे, धर्म वाली वंडन वाली सियासत ते वोट पावे, विकास के मुद्दों ते वोट पावे, जां कोई होर एजेंडा जिहड़ा चेहरे वाला जिहड़ा निज वाला अगे लिआउंदा हैगा उस मुद्दे ते वोट पावे। दिल्ली जनता फैसला करेगी, दिल्ली की जनता का फैसला बहुत वड्डा होण वाला ते ये देश दीआं जिहड़ीआं वड्डीआं सियासी पार्टियां हैगीआं उन्हां नूं भी पता लग जाएगा दिल्ली चाहुंदी की है। जो दिल्ली जनता फैसला करेगी फिर पता लग जूगा दिल्ली की जिहड़ी सत्ता उत्थों चलती हैगी आ उहनूं भी पता लग जूगा कि अगलियां आउण वालियां चोणां विच उहनां दे लई चुनौती होवेगी की। बहुत धन्यवाद।